जी लहर साहब सत श्री अकाल जी। सत श्री अकाल गिल साहब, एक बार फिर प्रोग्राम खुंड चर्चा दे विच तुहाडा हार्दिक स्वागत है। और जिंदगी दे विच स्वागत करना इस करके जरूरी हुंदा है क्योंकि तुसी सानू प्यार करदे हो, असी तुसी तुहाडा साडे नाल इश्क है, साडा तुहाडे नाल इश्क है। जदों प्यार इश्क विच तब्दील हो जाए तो फिर एक दूजे की तांग रहिंदी रहिंदी है। एक बार फिर असी तुहाडे बेरे दे विच तुहाडियां बुरुहां ते दस्तक देण लई असी हाजिर हो चुके हाँ। प्रोग्राम खुंड चर्चा लैके मैं कुलवंत सिंह गिल ते मेरे नाल मेरे सीनियर साथी पत्रकार निरंजन सिंह जी लहल साडे दोहां वालों प्यार भरी सत श्री अकाल। दोस्तों कल असी धालीवाल 1880 विच बनी टैक्सटाइल मिल की गल करी सी, के जे सिंह नाल गलबात की सी। उस एपीसोड नूं बड़ा भरमा हुंगारा मिलिया जिहड़े गुरदासपुर धालीवाल बटाला इस हल्के दे लोग कनेडा अमेरिका आस्ट्रेलिया न्यूजीलैंड जां सिंगापुर मलेशिया बैंकॉक जिथे जिथे भी रहिंदे सी उन्हां दे ढेर सारे फोन आए। उन्हां कहा कि ये फर्म जिहड़ी है धालीवाल टैक्सटाइल असी अखीं उजड़दी वेखी है, असी अखीं इस धालीवाल टैक्सटाइल मिल का विनाश हुंदा वेख्या। और सानूं बड़ा दुख सी, असी भी उस समय दीआं सरकारां के ये बीन बजाउण की कोशिश करी सी कि टैक्सटाइल मिल चलाई जाए, इहदा पुनर निर्माण किया जाए, इहदे नवीं मशीनरी लियांदी जाए, पर किसी ने लोगों की सार ना ली। और ब्रिटिश हुकूमत की यह टैक्सटाइल मिल अज खंडर बन के रह गई। अज उत्थे फिल्मां वाले गाणियां वाले उहदे बाहर अंदर शूटिंगां करदे ने। सो किड्डी मंदभागी गल है जिस टैक्सटाइल मिल ने हज़ारा चुल्हे जगाए होण, हज़ारा लोगों का घर भरिया होवे, ओह अज आप उड़ीक रही है, खत्म हो चुकी है। इसी तरह ही जिहड़े खूह ने साडे पंजाब दे लहल साहब जी, खूह साडे खत्म हो चुके ने जी। गुरदासपुर जे आपां बटाला शहर की गल करिए, बटाले नूं खूहां दा शहर कहा जांदा उस इलाके दे हो, पर खूह सुन्ने हो गए, वह खूह खत्म हो गए। वह खूहां दीआं टिंडां ते बैठन वाला कोई नहीं, उहनूं पाणी कढ़न वाला कोई नहीं। अज भी ये खूह अपनी त्रास दी बयान करदे ने। और बटाले दे इन्हां खूहां तों साडे गुरुआं ने पाणी पीता, अंग्रेजां ने यह खूह बनाए। किड्डी वड्डी गल है, जिन्हां खूहां ते साढ़े गुरुआं ने पानी पीता होवे उन्हां खूहां की इन्नी माड़ी ते मंदी हालत होवे, एक खूह अज बंद होण दी कगार ते ने, अणगिणत बंद हो गए। और सरकारां इस वल ध्यान नहीं दे रहीआं, और हौली हौली साडा ये अमीर विरसा खूहां दा ये खत्म हो जाऊ। लहल साहब जी, तुसीं उस इलाके दे रहिण वाले जी, जी की कहना चाहुंदे हो कि इन्हां खूहां दा कोई पुनर निर्माण होना चाहीदा, इन्हां खूहां दे उपर कोई छैड पा के इहनूं हिस्टोरिकल चीज़ां ऐलान देण दित्तियां जाणियां चाहीदियां ने, जां इहनां नूं मिट्टी पा के इहनां नूं बंद कर देना चाहीदा, की कहना चाहुंदा? थोड़ा निक्का जिहा विचार है, बाकी फिर आपां अगले सवाल वल जावांगे। हाँ गिल साहब, गल इह है जी, बहुत जिहड़ियां गल्लां उह असीं अपने स्रोतिआं नाल करदे हां जी, देशां विदेशां 'च बैठे साडे जिहड़े पंजाबी ने ਉਹ ਇਸ ਕਰਕੇ ਉਸਤਕ ਰਹਿੰਦੇ ਨੇ, ਉਹਨਾਂ ਦਾ ਧਿਆਨ ਰਹਿੰਦਾ ਵੀ ਕਦੋਂ ਸਾਨੂੰ ਕੋਈ ਆਪਣੇ ਪੰਜਾਬ ਦੀ ਗੱਲ ਜਿਹੜੀ ਉਹ ਸੁਣਾਵੇ ਜੀ ਜੀ। ਕਈ ਕਹਿੰਦੇ ਹੋਣਗੇ ਵੀ ਯਾਰ ਪੰਜਾਬ 'ਚ ਬੈਠੇ ਤੁਸੀਂ ਕਨੇਡਾ ਦੇ ਚੈਨਲ ਤੋਂ ਤਾਂ ਗੱਲ ਕਰਦੇ ਹੋ, ਪਰ ਕਨੇਡਾ ਦੀ ਕਦੇ ਗੱਲ ਨਹੀਂ ਕਰਦੇ, ਕਰਦੇ ਪੰਜਾਬ ਦੀ ਹੋ। ਕਿਉਂਕਿ ਸਾਡਾ ਇਹ ਮੋਟਿਵ ਹੈ, ਸਾਡਾ ਇਹ ਮਤਲਬ ਇੱਕ ਅਕੀਦਾ ਹੈ ਕਿ ਅਸੀਂ ਪੰਜਾਬ ਤੋਂ ਗਏ ਹਰ ਉਹ ਪੰਜਾਬੀ ਨੂੰ, ਹਿੰਦੁਸਤਾਨੀ ਜਿਹੜੇ ਗਏ ਨੇ ਹਿੰਦੁਸਤਾਨ 'ਚ, ਉਹਨਾਂ ਨੂੰ ਆਪਣੇ ਹਿੰਦੁਸਤਾਨ ਔਰ ਪੰਜਾਬ ਦੇ ਕਲਚਰ ਤੋਂ, ਪੰਜਾਬ ਦੀ ਸੱਭਿਆਚਾਰ ਤੋਂ, ਪੰਜਾਬ ਦੀਆਂ ਸਮਾਜਿਕ ਅਤੇ ਰਾਜਨੀਤਿਕ ਜਿਹੜੀਆਂ ਗਤੀਵਿਧੀਆਂ ਤੋਂ ਜਾਣੂ ਕਰਵਾਉਂਦੇ ਰਹਿੰਦੇ ਹਾਂ। ਜਿਵੇਂ ਕਿ ਤੁਸੀਂ ਇਹ ਗੱਲ ਬੜੇ ਵਧੀਆ ਕੀਤੀ ਵੀ ਧਾਰੀਵਾਲ ਮਿਲਦਾ, ਜਿਹੜਾ ਕੱਲ੍ਹ ਇਸ਼ੂ ਆਪਾਂ ਸ਼ੁਰੂ ਕੀਤਾ ਸੀ ਵੀ ਧਾਰੀਵਾਲ ਮਿਲਦੇ ਕੋਈ 150 ਪਿੰਡ ਨੇ ਜਿਹੜੇ ਉੱਥੋਂ ਰੋਟੀ ਖਾਂਦੇ ਸੀ। ਜੇ ਅੱਜ ਅਸੀਂ ਇੱਥੇ ਬੈਠੇ ਹਾਂ, ਮੈਂ ਕੱਲ੍ਹ ਵੀ ਗੱਲ ਕੀਤੀ ਸੀ ਵੀ ਸਾਡੀ ਵੀ ਜ਼ਿੰਦਗੀ ਜਿਹੜੀ ਮੇਰੀ ਵੀ ਉਹ ਧਾਰੀਵਾਲ ਮਿਲ ਦੇ ਨਾਲ ਹੀ ਸੰਬੰਧਿਤ ਰਹੀ ਹੈ, ਕਿਉਂਕਿ ਮੇਰੇ ਫਾਦਰ ਜਿਹੜੇ ਉੱਥੇ ਧਾਰੀਵਾਲ ਮਿਲ ਦੇ ਵਿੱਚ ਇੱਕ ਇੰਪਲਾਈ ਸੀ, ਅਤੇ ਅਸੀਂ ਉੱਥੋਂ ਜਿਹੜੀ ਆਪਣੀ ਜ਼ਿੰਦਗੀ ਦੀ ਜਿਹੜੀ ਆ ਸ਼ੁਰੂਆਤ ਕੀਤੀ ਸੀ। ਅਤੇ ਉਸ ਮਿਲ ਨੂੰ ਜਦੋਂ ਅਸੀਂ ਵੀ ਵੇਖਦੇ ਹਾਂ ਤਾਂ ਸਾਡੀਆਂ ਵੀ ਧਾਹਾਂ ਨਿਕਲਦੀਆਂ ਨੇ, ਅੱਖਾਂ 'ਚ ਪਾਣੀ ਆਉਂਦਾ, ਕਿਉਂਕਿ
उस मिल की एक त्रासदी सी भी जे कोई उस मिल च कम करता बजुर्ग हो जाता है तो वो बच्चे जी है ना वो अवेटेज दे के उन्होंने राखवा कर दे के तो उन्होंने भर्ती कर लिया जाता सी। पर जो ये मिल बंद हुई तो हज़ारा लोगों के जोड़े आ चुले जोड़े आ बंद हो गए बेरोजगारी बधी। जिथे धारीवाल की गल असी वूलन मिल की गल करते हैं उत्थे मोहाली की भी गल जरूर करांगे क्योंकि मोहाली के अंदर बहुत तगड़िया दो जिहड़ियां तीन जिहड़ी इंडस्ट्री सी इलैक्ट्रॉनिक्स की एजेंसी सी जिहनूं जदों शुरुआत इलैक्ट्रॉनिक्स का होया आगाज़ होया तो जे सी टी कंपनी जिहड़ी के जिहड़ी आ फिल्म टी वी है टैलीविजन दे विच पिक्चर ट्यूब का काम करती सी। हज़ारा ही कामे जिहड़े जे सी टी दे विच काम करते सी ते जिन्हां दी रोटी चलती सी। पनवायर सी पनवायर दे विच अनेक जिहड़े इंजीनियर ने मोहाली दे विच ओह काम करते सी पनवायर जिहड़ी आ ओह बंद कर दित्ती गई पी सी एल जिहनूं पनवायर कहिंदे आ पी सी एल बंद कर दित्ती गई। फजिक्सू टैलीकॉम और फजिक्सू टैलीकॉम एक अमेरिका की कंपनी सी जिहड़ी इत्थे हज़ारा ही लोगों रुजगार दिंदी सी ओह बंद कर दित्ती गई। गलाड इलैक्ट्रॉनिक्स गलाड बंद कर दित्ती गई और नाल नाल जिहड़ी साडी स्वराज सी फिल्म जिहड़ी अज ट्यूबा टी वी जां होर फिल्म दे नां ते मशहूर है ये बहुत वड्डा प्रोजैक्ट सी इत्थे साडे ओह बंद करता गया। अज भी 1400 कर्मचारी जिहड़े आ गेट दे मूहरे लगे ताले दे मतलब संबंध सामने अपना मुजहरा करते नज़र आ रहे हैं और साढ़े इत्थे राजनीतिक लोगों ने अपने मुफाद वास्ते उहदियां चेंजिंग लिया के ये इंडस्ट्री ये फैक्ट्रियां बंद कर दित्तियां। नवियां ते गल की करनी सी राजनीतिक लोगों के जिहड़े फैसले सी सरकारां दे जिहड़े फैसले सी उन्हां फैसलों करके साडी जिहड़ी इंडस्ट्री है वो पंजाब तों हौली हौली खिसकदी गई। अज दूजिया सूबों के साडा गुआंढी सूबा हिमाचल है उत्थे सारी दी सारी जिहड़ी आ वो फैक्ट्री जिहड़ियां ने उत्थे चल गईआं। जिन्नियां भी साडियां दवाइयां बनाउण वालियां फैक्ट्रियां सी सारियां उत्थे लगियां। गुजरात वाले साडी इत्थों दी इंडस्ट्री जिहड़ी है कपड़ा इंडस्ट्री जिहड़ी टैक्सटाइल सी वो गुजरात वाले लै गए इलैक्ट्रॉनिक वाले वो लै गए। मेरा कहण दा भाव अज दुख इस गल दा कि साडे राजनीतिक लोगों ने बेरोजगारी नूं दूर की करना सी सगों जिहड़े रुजगार ते सी ਉਹ ਵੀ ਬੇਰੁਜ਼ਗਾਰ ਕਰਤੇ। ਜੀ ਲੈ ਸਾਹਿਬ ਮੈਂ ਇੱਕ ਛੋਟੀ ਜਿਹੀ ਗੱਲ ਕਰਦਾ ਜੀ। ਜਦੋਂ ਮੈਂ ਡਿਪਲੋਮਾ ਕੀਤਾ ਜੀ ਉਦੋਂ ਮੈਂ ਮਾਨਸਾ ਤੋਂ ਮੋਹਾਲੀ ਆਇਆ ਜੀ। ਜਦੋਂ ਮਾਨਸਾ ਤੋਂ ਮੈਂ ਮੋਹਾਲੀ ਆਇਆ ਤਾਂ ਇੱਥੇ ਇਹ ਜਿਹੜੀਆਂ ਫਰਮਾਂ ਦੇ ਮੈਂ ਤੁਹਾਨੂੰ ਨਾਮ ਲੈ ਰਿਹਾ ਜੀ ਇਹ ਮੇਰੇ ਟਿਪਸ ਤੇ ਰਟੀਆਂ ਹੋਈਆਂ ਫਰਮਾਂ ਨੇ ਜੀ ਜਿਹੜੀਆਂ ਬੰਦ ਹੋ ਗਈਆਂ ਔਰ ਹੋਰ ਛੋਟੀਆਂ ਮੋਟੀਆਂ ਸਨਅਤਾਂ ਹੋਰ ਬਹੁਤ ਨੇ ਜਿਹੜੀਆਂ ਬੰਦ ਹੋਈਆਂ। ਬਿਲਕੁਲ ਜੀ ਬਿਲਕੁਲ। ਔਰ ਇਹ ਬੰਦ ਕਿਉਂ ਹੋਈਆਂ ਸਾਡੇ ਸਰਕਾਰ ਦੇ ਭ੍ਰਿਸ਼ਟ ਤੇ ਗੰਦੇ ਸਿਸਟਮ ਕਰਕੇ ਜੀ। ਜਦੋਂ ਮੈਂ ਇੱਥੇ ਡਿਊਟੀ ਕਰਨ ਵਾਸਤੇ ਆਇਆ ਸੀ ਮੋਹਾਲੀ ਸ਼ਹਿਰ ਦੇ ਵਿੱਚ ਮੈਂ ਪਹਿਲੀ ਵਾਰ ਮੋਹਾਲੀ ਐਡਾ ਵੱਡਾ ਸ਼ਹਿਰ ਵੇਖਿਆ ਤਾਂ ਇੱਥੇ ਹਰ ਫਰਮ ਦੇ ਬਾਹਰ ਲਿਖਿਆ ਹੁੰਦਾ ਸੀ ਇੱਥੇ ਕਰਮਚਾਰੀਆਂ ਦੀ ਲੋੜ ਹੈ ਇੱਥੇ ਇੰਜੀਨੀਅਰਾਂ ਦੀ ਲੋੜ ਹੈ ਜੀ। ਪਰ ਅੱਜ ਉਹ ਫਰਮਾਂ ਸਾਰੀਆਂ ਢਾ ਦਿੱਤੀਆਂ। ਅਕਾਲੀ ਦਲ ਵੀ ਜ਼ਿੰਮੇਵਾਰ ਕਾਂਗਰਸ ਵੀ ਜ਼ਿੰਮੇਵਾਰ ਇਹ ਦੋਨੇ ਕਰਪਟ ਪਾਰਟੀਆਂ ਜ਼ਿੰਮੇਵਾਰ ਨੇ। ਅੱਜ ਇਹ ਹਾਲਤ ਹੈ। ਲੈ ਸਰ ਇੱਕ ਮਿੰਟ ਦੇ ਦਿਓ ਜੀ। ਇਹ ਦੋਨੇ ਪਾਰਟੀਆਂ ਜ਼ਿੰਮੇਵਾਰ ਨੇ ਅੱਜ ਇਹਨਾਂ ਬਿਲਡਿੰਗਾਂ ਦੇ ਵਿੱਚ ਜਿਹਦਾ ਜਿੰਦੇ ਲੱਗੇ ਪਏ ਨੇ ਜਾਂ ਇਹਨਾਂ ਬਿਲਡਿੰਗਾਂ ਦੇ ਵਿੱਚ ਲੋਕਾਂ ਨੇ ਇਮੀਗ੍ਰੇਸ਼ਨ ਕੰਪਨੀਆਂ ਦੇ ਦਫ਼ਤਰ ਖੋਲ੍ਹ ਲਏ ਜਾਂ ਇਹਨਾਂ ਬਿਲਡਿੰਗਾਂ ਦੇ ਵਿੱਚ ਆਈਲੈਂਡ ਸੈਂਟਰ ਖੁੱਲ੍ਹ ਗਏ ਜਾਂ ਇਹਨਾਂ ਬਿਲਡਰਾਂ ਵਿੱਚ ਟਿਊਸ਼ਨ ਸੈਂਟਰ ਖੁੱਲ੍ਹ ਗਏ। ਕਿੱਡੀ ਸ਼ਰਮ ਦੀ ਗੱਲ ਹੈ ਜੀ ਕਿ ਪਹਿਲਾਂ ਪਨਵੈਰ ਦੀ ਗੱਲ ਆਪਾਂ ਜੇ ਕਰਦੇ ਹਾਂ ਤਾਂ ਪੰਜਾਬ ਵਾਇਰਲੈਸ ਇਹਦਾ ਨਾਂ ਹੈ ਪੰਜਾਬ ਵਾਇਰਲੈਸ ਉਹਨੂੰ ਪਨਵੈਰ ਬਾਅਦ 'ਚ ਬਣਾਤਾ। ਇਹ ਪੂਰੇ ਹਿੰਦੁਸਤਾਨ ਨਹੀਂ ਬਾਹਰ ਵੀ ਵਾਕੀ ਟਾਕੀ ਜਿਹੜੇ ਡਿਫੈਂਸ ਨੇ ਉਹ ਬਣਾਉਂਦੀ ਸੀ ਸਪਲਾਈ ਕਰਦੀ ਸੀ ਜੀ। ਕਈ ਹਜ਼ਾਰ ਕਰੋੜ ਦੀ ਕੰਪਨੀ ਕੁਛ ਚੰਦ ਕਰੋੜ ਦੇ ਵਿੱਚ ਵੇਚ ਕੇ ਉਹ ਗਏ ਫਰਾਰ ਹੋ ਗਏ ਬਰਬਾਦ ਕਰਤੀ ਕੰਪਨੀ ਸਰਕਾਰ ਨੇ ਅਕਾਲੀ ਦਲ ਦੇ ਰਾਜ ਵਿੱਚ। ਮੈਂ ਗੱਲ ਕਰਦਾ ਪੀ ਸੀ ਐਲ ਪੰਜਾਬ ਕਮਿਊਨੀਕੇਸ਼ਨ ਲਿਮਿਟਡ ਜਿਹੜੀ ਐਕਸਚੇਂਜ ਬਣਾਉਂਦੀ ਸੀ ਜੀ ਬਰਬਾਦ ਕਰਤੀ। ਸੜਕਾਂ 'ਤੇ ਆ ਗਏ ਮੁਲਾਜ਼ਮ। ਫਜਿਸੂ ਟੈਲੀਕੋਮ ਜਪਾਨ ਦੀ ਫਰਮ ਜਪਾਨੀ ਓਪਰੇਟ ਕਰਦੇ ਸੀ ਸਭ ਤੋਂ ਵਧੀਆ ਸਕੇਲ 'ਤੇ ਇੰਜੀਨੀਅਰ ਰੱਖੇ ਹੋਏ ਸੀ ਮੇਰੇ ਘਰ ਦੇ ਵੀ ਉੱਥੇ ਕੰਮ ਕਰਦੇ ਸੀ। ਉਹ ਫਰਮ ਇਸ ਗੰਦੇ ਦੇ ਭ੍ਰਿਸ਼ਟ ਸਿਸਟਮ ਕਰਕੇ ਬਰਬਾਦ ਹੋ ਗਏ।
ਕਹਿਣ ਦਾ ਸਾਡਾ ਮਤਲਬ ਇਹ ਹੈ, ਅਸੀਂ ਗੱਲ ਸ਼ੁਰੂ ਕਰੀ ਸੀ ਧਾਲੀਵਾਲ ਟੈਕਸਟਾਈਲ ਮਿਲ ਤੋਂ। ਸੋ ਅਸੀਂ ਗੱਲ ਸ਼ੁਰੂ ਸਾਡਾ ਸਫ਼ਰ ਜਿਹੜਾ ਹੈ ਇਹ ਸਾਡਾ, ਅਸੀਂ ਫਿਰ ਸ਼ੁਰੂ ਕਰੀ ਖੂਹਾਂ ਦੀ ਗੱਲ ਕਰੀ ਸੀ ਵੀ ਬਟਾਲੇ ਦੇ ਵਿੱਚ ਖੂਹਾਂ ਦੀ ਗੱਲ, ਉਧਰ ਖੂਹਾਂ ਵੱਲ ਨੂੰ ਲੈ ਕੇ ਜਾਵਾਂਗੇ ਜੀ। ਕਹਿਣ ਦਾ ਮੇਰਾ ਭਾਵ ਸਾਡਾ ਸਫ਼ਰ ਕੱਲ ਜਿਹੜਾ ਧਾਲੀਵਾਲ ਮਿਲ ਤੋਂ ਸ਼ੁਰੂ ਹੋਇਆ ਸੀ, ਉਹ ਅੱਧਾ ਰਹਿ ਗਿਆ ਸੀ ਸਾਡਾ, ਉਹ ਇਸ ਕਰਕੇ ਕਿ ਜਿਹੜੀਆਂ ਸਾਡੀਆਂ ਰਾਜਨੀਤਿਕ ਪਾਰਟੀਆਂ 'ਚ ਸਰਕਾਰਾਂ ਆਉਂਦੀਆਂ ਰਹੀਆਂ ਇਹ ਲੋਕਾਂ ਦੇ ਅੱਖਾਂ 'ਚ ਕੱਟਾ ਕਿਵੇਂ ਪਾਉਂਦੀਆਂ ਰਹੀਆਂ, ਉਹ ਇਹਨਾਂ ਸਾਰਿਆਂ ਨੇ। ਅੱਜ ਤੁਸੀਂ ਕਿਸੇ ਵੀ ਮੋਹਾਲੀ 'ਚ ਜਦੋਂ ਕਿਤੇ ਬੱਸ ਤੋਂ ਉਤਰਦੇ ਹੋ, ਟੈਂਪੂ 'ਤੇ ਚੜ੍ਹਦੇ ਹੋ ਨਾ, ਥ੍ਰੀ ਵੀਲਰ 'ਤੇ, ਤਾਂ ਜਦੋਂ ਉਸ ਥ੍ਰੀ ਵੀਲਰ ਵਾਲੇ ਬੰਦੇ ਨੂੰ ਪੁੱਛੋਗੇ ਵੀ ਤੁਸੀਂ ਕੀ ਕਰਦੇ ਹੋ ਹੋਰ ਕੰਮ, ਤਾਂ ਉਹ ਆਪਣਾ ਰੋਣਾ ਇਹ ਰੂਹ ਦੱਸੇਗਾ ਵੀ ਮੈਂ ਫਲਾਣੀ ਕੰਪਨੀ ਦੇ ਵਿੱਚ ਫਲਾਣਾ ਇੰਜੀਨੀਅਰ ਸੀ। ਸਾਡੇ ਨਾਲ ਅਨੇਕਾਂ ਸਾਡੇ ਦੋਸਤ ਨੇ ਜਿਹੜੇ ਆਪਣੇ ਥ੍ਰੀ ਵੀਲਰ ਪਾ ਕੇ ਰੋਟੀ ਦਾ ਗੁਜ਼ਾਰਾ ਕਰਦੇ ਰਹੇ ਨੇ। ਅੱਜ ਵੱਖਰੀ ਗੱਲ ਆ ਵੀ ਉਹਨਾਂ ਨੇ ਸਖ਼ਤ ਮਿਹਨਤ ਕਰਕੇ ਕੁਛ ਨਾ ਕੁਛ ਬਣਾਇਆ, ਪਰ ਉਹ ਹਾਲਾਤ ਸੀ ਜਿਸ ਵੇਲੇ ਇਹਨਾਂ ਨੇ ਸਾਡੀ ਇਸ ਇੰਡਸਟਰੀ ਨੂੰ ਇੰਨੇ ਭੈੜੇ ਤਰੀਕੇ ਦੇ ਨਾਲ ਇਹਨਾਂ ਦੀਆਂ ਪੋਲਿਸੀਜ਼, ਇਹਨਾਂ ਦੀਆਂ ਸਕੀਮਾਂ, ਔਰ ਸਰਕਾਰ ਵੱਲੋਂ ਟੈਕਸਾਂ ਦਾ ਵਾਧਾ ਕਰਨਾ, ਬਿਜਲੀ ਦਾ ਪੰਜਾਬ 'ਚ ਨਾ ਆਉਣਾ, ਬਿਜਲੀ ਰੇਟ ਵੱਧ ਹੋਣਾ, ਕਈ ਕਾਰਨ ਸੀ ਟੈਕਸਾਂ 'ਚ ਕੋਈ ਰਿਆਇਤ ਨਾ ਦੇਣਾ ਇੰਡਸਟਰੀ ਨੂੰ। ਜਿਹੜੇ ਸੂਬਿਆਂ ਨੇ ਆਪਣੇ ਇੰਡਸਟਰੀ ਲਿਸਟ ਨੂੰ ਸ਼ਰਤਾਂ ਤਹਿਤ ਉਹਨਾਂ ਨੂੰ ਕੋਈ ਸਬਸਿਡੀ ਦਿੱਤੀਆਂ ਸੀ, ਜਿੱਥੇ ਦੇਣ ਦੀ ਜ਼ਰੂਰਤ ਸੀ ਸਬਸਿਡੀਜ਼, ਉੱਥੇ ਆਪਾਂ ਸਬਸਿਡੀ ਨਾ ਦੇ ਸਕੇ, ਔਰ ਸਾਡੀ ਜਿਹੜੀ ਇੰਡਸਟਰੀ ਹੈ ਉਹ ਵੱਖ ਵੱਖ ਹੋਰਨਾਂ ਸੂਬਿਆਂ 'ਚ ਚਲੇਗੀ। ਇਹ ਦਿਖਾਂਤ ਸਾਡਾ ਧਾਰੀਵਾਲ ਇਕੱਲੇ ਦਾ ਨਹੀਂ, ਸਗੋਂ ਸਮੁੱਚੇ ਪੰਜਾਬ ਦੀ ਇੰਡਸਟਰੀ ਦਾ, ਪੂਰੇ ਪੰਜਾਬ ਨਹੀਂ, ਹਰਿਆਣੇ ਲੁਧਿਆਣੇ ਦੀ ਜੇ ਇੰਡਸਟਰੀ ਦੀ ਗੱਲ ਕਰਦੇ ਹਾਂ ਤਾਂ ਲੁਧਿਆਣੇ ਦੀ ਇੰਡਸਟਰੀ ਦੀ ਬਰਬਾਦੀ ਵੀ ਇਸੇ ਕਰਕੇ ਹੋਈ। ਸੋ ਇਹ ਸਾਡੇ ਪੋਲੀਟੀਕਲ ਜਿਹੜਾ ਸਾਡਾ ਰਾਜਨੀਤਿਕ ਢਾਂਚਾ, ਇਸ ਰਾਜਨੀਤਿਕ ਢਾਂਚੇ ਦਾ ਸਾਡੇ ਬਿਊਰੋਕਰੇਟ ਜਿਹੜੇ ਉੱਪਰਲੇ ਨੇ, ਜਿਹਨੂੰ ਆਪਾਂ ਘਰਾਣੇ ਕਹਿੰਦੇ ਹਾਂ, ਬਹੁ ਰਾਸ਼ਟਰੀ ਕੰਪਨੀਆਂ, ਉਹ ਬਹੁ ਰਾਸ਼ਟਰੀ ਕੰਪਨੀਆਂ ਜਿਨ੍ਹਾਂ ਨੇ ਕਾਰਪੋਰੇਟ ਘਰਾਣੇ ਨੇ, ਉਹਨਾਂ ਨਾਲ ਇਸ ਢੰਗ ਦੀ ਗੰਢ ਤਰੁੱਪ ਕਰਤੀ ਵੀ ਸਾਡਾ ਸਾਰਾ ਜਿਹੜਾ ਸਿਸਟਮ ਹੈ ਉਹ ਬਰਬਾਦ ਕਰਕੇ ਅੱਜ ਉਹ ਸਾਡੇ 'ਤੇ ਰਾਜ ਕਰਨ ਨੂੰ ਤਿਆਰ ਹੋ ਗਏ। ਜਿੱਥੋਂ ਤੱਕ ਖੂਹਾਂ ਦੀ ਗੱਲ ਆ, ਸਾਡਾ ਸੱਭਿਆਚਾਰ ਜੀ, ਪੰਜਾਬੀ ਸੱਭਿਆਚਾਰ ਦੇ ਵਿੱਚ ਜਿੱਥੇ ਖੂਹ ਸੀ, ਛੱਪੜ ਸੀ, ਨਾਲ ਨਾਲ ਛੱਪੜ ਵੀ ਸੀ, ਸਾਡੇ ਜਿਹੜੇ ਆ ਖੂਹ ਵੀ ਸੀ, ਜਾਂ ਹੋਰ ਸਾਡੀਆਂ ਰਵਾਇਤੀ ਜਿਹੜੀਆਂ ਸਾਡੇ ਹੱਲ ਪੰਜਾਲੀ ਸੀ, ਸਾਡੇ ਕੋਲ ਬਲਦ ਸੀ, ਅਸੀਂ ਹੱਲ ਵਾਹੁੰਦੇ ਸਾਂ, ਘਰਾਂ ਦੇ ਵਿੱਚ ਸਵਾਣੀਆਂ ਦੁੱਧ ਰਿੜਕਦੀਆਂ ਸੀ, ਇਹ ਸਾਡੇ ਪੰਜਾਬ ਦਾ ਇੱਕ ਪਹਿਚਾਣ ਸੀ। ਜਿਵੇਂ ਕਹਿੰਦੇ ਹਾਂ ਨਾ, ਸਾਗ ਅਤੇ ਰੋਟੀ ਸਾਡੇ ਪੰਜਾਬ ਦੀ ਇੱਕ ਜਿਹੜੀ ਪਹਿਚਾਣ ਹੈ, ਮੱਕੀ ਦੀ ਰੋਟੀ ਅਤੇ ਸਾਗ, ਇਸੇ ਤਰ੍ਹਾਂ ਸਾਡੇ ਖੂਹ ਸੀ। ਸਾਡੇ ਖੂਹਾਂ ਨੂੰ ਖਾਇਆ ਕਿੰਨੇ, ਸਾਡੇ ਖੂਹਾਂ ਨੂੰ ਖਾ ਕੇ ਸਾਡੇ ਇਹ ਬਿਜਲੀ ਨਾਲ ਚੱਲਣ ਵਾਲੀਆਂ ਮੋਟਰਾਂ, ਜਦੋਂ ਬਿਜਲੀ ਨਾਲ ਚੱਲਣ ਵਾਲੀਆਂ ਮੋਟਰਾਂ ਆ ਗਈਆਂ ਤਾਂ ਖੂਹ ਅਸੀਂ ਬੰਦ ਕਰਤੇ, ਕਿਉਂਕਿ ਖੂਹਾਂ ਦਾ ਪਾਣੀ ਅਤੇ ਬਿਜਲੀ ਦੇ ਚੱਲਣ ਵਾਲੇ ਟਿਊਬਵੈੱਲ ਦੇ ਪਾਣੀ 'ਚ ਬਹੁਤ ਵੱਡੀ ਸਪੀਡ ਸੀ। ਅਸੀਂ ਇਹ ਸੋਚ ਕੇ ਖੂਹ ਬੰਦ ਕੀਤੇ ਸੀ ਵੀ ਸਾਨੂੰ ਹੁਣ ਸੁੱਖ ਸਹੂਲਤ ਬਲਦਾਂ ਨੂੰ ਜੋੜ ਕੇ ਨਹੀਂ ਕਰਨੀ, ਇੱਕ ਬਟਨ ਦੱਬਾਂਗੇ ਤਾਂ ਸਾਡੀ ਬਿਜਲੀ ਆ ਜਾਏਗੀ ਅਤੇ ਸਾਡੇ ਪਾਣੀ ਪੂਰਾ ਹੋ ਜਾਏਗਾ। ਪਰ ਅੱਜ ਪਾਣੀ ਜਿਹੜਾ ਉਹ ਨੀਵਾਂ ਹੁੰਦਾ ਜਾ ਰਿਹਾ, ਬਿਜਲੀ ਦੇ 8 ਘੰਟੇ ਹੋ ਗਏ, 8 ਘੰਟਿਆਂ ਤੋਂ ਬਾਅਦ ਬਿਜਲੀ ਗੁੱਲ ਹੋ ਜਾਂਦੀ ਹੈ ਔਰ ਸਾਡੀ ਜਿਹੜੀ ਜ਼ਮੀਨ ਹੈ ਉਹ ਸੁੱਕੀ ਦੀ ਸੁੱਕੀ ਰਹਿ ਜਾਂਦੀ ਹੈ ਜੀ। ਲੈ ਅੱਜ ਖੂਹਾਂ ਨੂੰ ਅਤੇ ਛੱਪੜਾਂ ਨੂੰ ਅਸੀਂ ਸਾਹਮਣੇ, ਅੱਜ ਕਿੱਥੇ ਆ, ਅੱਜ ਸਾਡਾ ਉਹ ਸੱਭਿਆਚਾਰ ਜਿਹੜਾ ਸਿਰਫ ਅਤੇ ਸਿਰਫ ਕਿੱਥੇ ਨਜ਼ਰ ਆਉਂਦਾ, ਉਹ ਆਉਂਦਾ ਕਾਲਜ ਦੀਆਂ ਸੱਭਿਆਚਾਰਕ ਸਟੇਜਾਂ 'ਤੇ ਜਿੱਥੇ ਮੁੰਡੇ ਭੰਗੜਾ ਪਾਉਂਦੇ ਨੇ, ਉੱਥੇ ਆਰਟੀਫਿਸ਼ਲ ਖੂਹ ਰੱਖਿਆ ਹੁੰਦਾ, ਨਕਲੀ ਖੂਹ ਬਣਾਇਆ, ਨਕਲੀ ਖੂਹ ਬਣਾਇਆ ਹੁੰਦਾ, ਨਕਲੀ ਛੱਜ ਟੰਗਿਆ ਹੁੰਦਾ, ਨਕਲੀ ਜਿਹੜੀਆਂ ਨੇ ਉਹ ਮਟਿਆਰਾਂ ਦੋ ਬਣਾ ਕੇ ਉਹਨਾਂ ਦੇ ਹੱਥ ਜਿਹੜੀ ਦੁੱਧ ਰਿੜਕਣ ਵਾਲੀ ਮਧਾਣੀ ਦੀ ਜਿਹੜੀ ਆ ਉਹ ਫੜਾਈ ਹੁੰਦੀ ਹੈ ਅਤੇ ਉਹ ਦੁੱਧ ਰਿੜਕਣ ਦੀ ਗੱਲ ਕਰਦੀ ਆ। ਅੱਜ ਕਲਚਰ ਸਾਰਾ ਖਤਮ ਹੋ ਗਿਆ, ਇਸ ਕਲਚਰ ਨੂੰ ਖਤਮ ਕਰ ਲਈ ਸਾਡਾ ਜਿਹੜਾ ਅੱਜ ਦਾ ਜਿਹੜਾ ਸਾਡਾ ਯੁੱਗ ਹੈ, ਵਿਗਿਆਨਿਕ ਯੁੱਗ ਜਿਹਨੂੰ ਕਹਿ ਦਿੰਦੇ ਹਾਂ, ਜਦੋਂ ਆਪਾਂ ਮੀਡੀਆ ਦਾ ਯੁੱਗ ਕਹਿ ਦਿੰਦੇ ਹਾਂ, ਇਹ ਆਧੁਨਿਕ ਜਿਹੜਾ ਯੁੱਗ ਜਦੋਂ ਆਇਆ, ਮਾਡਲ ਯੁੱਗ ਆਇਆ, ਉਹਨੇ ਸਾਡਾ ਪਿਛੋਕੜ ਜਿਹੜਾ ਉਹ ਖਤਮ ਕਰਕੇ ਰੱਖਤਾ। ਸੋ ਇਹ ਸਾਡੇ ਖੂਹਾਂ ਦੀ ਤ੍ਰਾਸਦੀ ਸੀ ਵੀ ਜਦੋਂ ਕਿਤੇ ਰਾਹੀ ਲੰਘਦਾ ਸੀ, ਅੱਜ ਕੱਲ੍ਹ ਤਾਂ ਬਦਲ ਬਹੁਤ ਗਿਆ, ਜਿਵੇਂ ਜਿਵੇਂ ਹਾਲਾਤ ਬਦਲੇ ਸਾਡਾ ਹੱਲ ਪਾਉਂਦਾ ਜ਼ਿਮੀਂਦਾਰ। ਸਾਡੇ ਭਰਾ ਸੀ ਆਪ ਖੁਦ ਸਵੇਰੇ 3 ਵਜੇ ਉੱਠਦੇ ਸੀ, ਤੜਕੇ 3 ਵਜੇ, ਅਤੇ ਜਦੋਂ ਹੱਲ ਜੋਂਦੇ ਸਾਂ, ਹੱਲ ਜੋਤ ਕੇ ਘੱਟੋ ਘੱਟ ਸਵੇਰੇ 6 ਵਜੇ ਤੱਕ ਘੱਟੋ ਘੱਟ ਅੱਧਾ ਕਿੱਲਾ ਜਿਹੜਾ ਗੋਡ ਕੇ, ਮਤਲਬ ਜਿਹੜਾ ਉਹ ਵਾਹ ਕੇ, ਅਤੇ ਬੰਦਾ ਫਿਰ ਜਿਹੜਾ ਉਹ ਰੋਟੀ ਪਾਣੀ ਖਾਂਦਾ ਸੀ। ਅੱਜ ਉਹ ਹੱਲ ਪੰਜਾਲੀਆਂ ਖਤਮ ਹੋ ਗਈਆਂ, ਬਲਦ ਖਤਮ ਹੋ ਗਏ, ਉਹਨਾਂ ਦੀ ਜਗ੍ਹਾ ਸਾਡੀ ਟਰੈਕਟਰ ਨੇ ਲੈ ਲਈ। ਜਿਵੇਂ ਜਿਵੇਂ ਯੁੱਗ ਬਦਲਦਾ ਗਿਆ, ਲੋਕਾਂ ਨੇ ਆਪਣੀ ਸੁੱਖ ਸਹੂਲਤ ਵਾਸਤੇ, ਆਪਣੀ ਆਰਾਮ ਪ੍ਰਸਤੀ ਵਾਸਤੇ ਇਹ ਜਿਹੜੇ ਮਸ਼ੀਨਰੀ ਦੇ ਸਾਧਨ ਸੀ ਇਹ ਵੀ ਬਦਲੇ ਗਏ।
ਸੋ ਅੱਜ ਅਸੀਂ ਚਾਹੁੰਦੇ ਹਾਂ ਕਿ ਘੱਟੋ ਘੱਟ ਸਾਡੇ ਹੋਰ ਕੁਛ ਨਹੀਂ ਅਤੇ ਸਾਡੇ ਪਿੰਡਾਂ ਦੇ ਜਿਹੜੇ ਛੱਪੜ ਨੇ ਉਹ ਬਚਾ ਲਏ ਜਾਣ। ਜੇ ਛੱਪੜ ਬਚਾ ਲਏ ਜਾਂਦੇ ਨੇ ਤਾਂ ਉਹਨਾਂ ਛੱਪੜਾਂ ਦੀ ਸਫਾਈ ਕੀਤੀ ਜਾਂਦੀ ਆ ਅਤੇ ਜਿਹੜਾ ਮੀਂਹ ਦਾ ਪਾਣੀ ਆ ਜਾਂ ਦੂਸਰਾ ਜਿਹੜਾ ਪਾਣੀ ਹੈ ਇਹ ਪਾਣੀ ਨੂੰ ਬਚਾਇਆ ਜਾ ਸਕਦਾ। ਪਿੰਡਾਂ ਦੇ ਲੋਕ ਆਪਣੇ ਡੰਗਰ ਵੱਛੇ ਨੂੰ ਛੱਪੜਾਂ 'ਚ ਨਵਾਉਂਦੇ ਸੀ, ਛੱਪੜਾਂ 'ਚੋਂ ਮਿੱਟੀ ਕੱਢ ਕੱਢ ਕੇ ਕੋਠੇ ਲਿੰਬਦੇ ਸਾਂ। ਅੱਜ ਵੱਖਰੀ ਗੱਲ ਆ ਵੀ ਬਹੁਤ ਘੱਟ ਲੋਕ ਕੋਠੇ ਲਿਪਦੇ ਹੋਣਗੇ ਕਿਉਂਕਿ ਕੋਠੇ ਲੈਂਟਰਾਂ ਵਾਲੇ ਆ ਗਏ, ਸੀਮੈਂਟ ਵਾਲੇ ਕੋਠੇ ਆ ਗਏ। ਉਹ ਕਿਸੇ ਨੇ ਕਿਹਾ ਨਾ ਕੋਠੇ ਤੇ ਪੱਕੇ ਹੋ ਗਏ ਨੇ ਪਰ ਰਿਸ਼ਤੇ ਬਹੁਤ ਕੱਚੇ ਹੋ ਗਏ ਨੇ। ਸੋ ਅੱਜ ਰਿਸ਼ਤਿਆਂ ਦੀ ਜਿਹੜੀ ਤੰਦਾਂ ਨੇ ਟੁੱਟ ਗਈਆਂ ਨੇ, ਕੋਠੇ ਜ਼ਰੂਰ ਅਸੀਂ ਪੱਕੇ ਕਰ ਲਏ ਨੇ। ਸੋ ਕਹਿਣ ਦਾ ਭਾਵ ਅੱਜ ਛੱਪੜਾਂ ਨੂੰ ਫੇਰ ਅਤੇ ਖੂਹਾਂ ਨੂੰ ਬਚਾਉਣ ਦੀ ਜ਼ਰੂਰਤ ਹੈਗੀ ਆ। ਜੇ ਖੂਹ ਰਹਿਣਗੇ ਛੱਪੜ ਰਹਿਣਗੇ ਤਾਂ ਸਾਡਾ ਜਿਹੜਾ ਪਾਣੀ ਆ ਉਹਨੂੰ ਬਚਾਇਆ ਜਾ ਸਕਦਾ, ਉਹਨੂੰ ਰੀਸਾਈਕਲ ਕੀਤਾ ਜਾ ਸਕਦਾ, ਉਹਨੂੰ ਧਰਤੀ 'ਚ ਦੁਬਾਰਾ ਪਾਇਆ ਜਾ ਸਕਦਾ, ਜਿਹਦੇ ਨਾਲ ਸਾਡੇ ਧਰਤੀ ਹੇਠਲੇ ਪਾਣੀ ਦੀ ਜਿਹੜੀ ਸਤਾ ਉਹ ਡੂੰਘੀ ਹੁੰਦੀ ਜਾ ਰਹੀ ਹੈ, ਇਹਨੂੰ ਬਚਾਇਆ ਜ਼ਰੂਰ ਜਾ ਸਕਦਾ। ਉਹ ਵੱਖਰੀ ਗੱਲ ਵਾਤਾਵਰਨ ਦੀਆਂ ਗੱਲਾਂ ਤਾਂ ਤੁਸੀਂ ਕਰਦੇ ਹੋ, ਵਾਤਾਵਰਨ ਨੂੰ ਬਚਾਉਣ ਦੀਆਂ ਗੱਲਾਂ ਕਰਦੇ ਹੋ, ਪਾਣੀ ਨੂੰ ਬਚਾਉਣ ਦੀਆਂ ਗੱਲਾਂ ਕਰਦੇ ਹੋ। ਇਹ ਚੰਦ ਗੱਲਾਂ ਕਰਕੇ ਅਸੀਂ ਰਾਜ ਸਭਾ ਸੀਟਾਂ, ਪਾਰਲੀਮੈਂਟ ਦੀਆਂ ਸੀਟਾਂ ਜਾਂ ਹੋਰ ਸੁੱਖ ਜਿਹੜੇ ਸਰਕਾਰੀ ਸੁੱਖ ਹੈ ਉਹ ਪ੍ਰਾਪਤ ਇਹਨਾਂ ਦੇ ਪਿੱਛੇ ਕਰ ਦਿੰਦੇ ਹਾਂ ਵੀ ਅਸੀਂ ਆਹ ਕਰਦੇ ਰਹੇ ਆਹ ਕਰਦੇ ਹਾਂ। ਸੋ ਉਹਦਾ ਜਿਹੜਾ ਆਨੰਦ ਆ ਫਿਰ ਤੁਸੀਂ ਉਹ ਛੱਡ ਦਿੰਦੇ ਹੋ ਆਪਣਾ ਜਿਹੜਾ ਕਾਰਜ ਤੁਸੀਂ ਸ਼ੁਰੂ ਕੀਤਾ। ਸੋ ਇਸ ਕਰਕੇ ਅੱਜ ਲੋੜ ਇਸ ਗੱਲ ਦੀ ਹੈ ਕਿ ਅਸੀਂ ਸਰਕਾਰੀ ਦਰਬਾਰੇ ਆਪਣੀ ਜਿਹੜੀ ਹੈਸੀਅਤ ਜਾਂ ਆਪਣੇ ਮੁੱਲ ਨਾ ਵੱਟੀਏ, ਸਗੋਂ ਪੰਜਾਬੀ ਇਹਦੇ ਵਾਸਤੇ, ਸਾਡੇ ਪਾਣੀ ਵਾਸਤੇ, ਸਾਡੇ ਵਾਤਾਵਰਨ ਵਾਸਤੇ, ਸਾਡੀ ਇੰਡਸਟਰੀ ਵਾਸਤੇ, ਸਾਡੀ ਬੇਰੁਜ਼ਗਾਰੀ ਜਿਹੜੇ ਬੇਰੁਜ਼ਗਾਰ ਹੋ ਰਹੇ ਨੇ ਉਹਨੂੰ ਬਚਾਉਣ ਵਾਸਤੇ ਯਤਨ ਕਰਦੇ ਰਹੀਏ। ਜੀ ਬਿਲਕੁਲ ਜੀ, ਯਤਨ ਜਾਰੀ ਰਹਿਣਗੇ, ਲੇਕਿਨ ਯਤਨ ਜਾਰੀ ਰੱਖੂ ਕੌਣ ਜੀ? ਅੱਗੇ ਹੁੰਦਾ ਸੀ ਖੂਹ 40-45-50 ਫੁੱਟ 'ਤੇ ਖੂਹ ਹੁੰਦਾ ਸੀ ਅਤੇ ਉਹਦੇ ਵਿੱਚੋਂ ਵਿੱਚੋਂ ਪਾਣੀ ਰਿਸੀ ਜਾਂਦਾ ਸੀ ਜਾਂ ਬਰਸਾਤ ਦਾ ਪਾਣੀ ਇਕੱਠਾ ਹੁੰਦਾ ਸੀ ਔਰ ਝਲਾਰ ਲੱਗਿਆ ਹੁੰਦਾ ਸੀ ਜੀ। ਇੱਕ ਵੱਡੇ ਵੱਡੇ ਡੱਬੇ ਤੁਸੀਂ ਵੇਖਿਆ ਹੋਣਾ, ਉਹਨੂੰ ਇੱਕ ਚੇਨ ਲੱਗੀ ਹੁੰਦੀ ਸੀ ਅਤੇ ਬਲ ਤੋਂ ਗੇੜਾ ਦਿੰਦੇ ਸੀ ਅਤੇ ਉਹ ਡੱਬਿਆਂ ਵਿੱਚੋਂ ਪਾਣੀ ਭਰ ਭਰ ਕੇ ਪਾਣੀ ਲੱਗਦਾ ਸੀ, ਸਿੰਚਾਈ ਹੁੰਦੀ, ਉਹਨੂੰ ਝਲਾਰ ਕਹਿੰਦੇ ਆਪਾਂ ਜੀ। ਤੇ ਦੁਆਬੇ ਵਿੱਚ ਸ਼ਾਇਦ ਕੁਛ ਹੋਰ ਕਹਿੰਦੇ ਹੋਣ ਜਾਂ ਮਾਝ ਵਿੱਚ, ਮਾਲਵੇ ਵਿੱਚ ਝਲਾਰ ਕਹਿੰਦੇ ਹਨ। ਅੱਜ ਉਹ ਝਲਾਰਾਂ ਖਤਮ ਹੋ ਗਈਆਂ, ਅੱਜ ਉਹ ਖੂਹ ਦੀਆਂ ਟਿੰਡਾਂ ਖਤਮ ਹੋ ਗਈਆਂ। ਅੱਗੇ ਮਸ਼ਹੂਰ ਹੁੰਦੇ ਸੀ ਮੋਰਨੀ ਵਾਲਾ ਖੂਹ, ਹੁਣ ਉਹ ਮੋਰਨੀਆਂ ਖਤਮ ਹੋ ਗਈਆਂ। ਪਹਿਲੀ ਗੱਲ ਤਾਂ ਹੁਣ ਮੋਰ ਹੀ ਨਹੀਂ ਰਹੇ ਵਿਚਾਰੇ, ਨਾ ਮੋਰਨੀਆਂ ਰਹੀਆਂ। ਪਰ ਜਿੱਥੇ ਮੈਂ ਰਹਿੰਦਾ, ਮੇਰਾ ਘਰ ਹੈ, ਮੇਰੀ ਰਿਹਾਇਸ਼ ਹੈ, ਉੱਥੇ 7-8-10 ਮੋਰ ਪੱਕੇ ਰਹਿੰਦੇ ਨੇ। ਉਹ ਹਰ ਸਾਵਣ ਦੇ ਮਹੀਨੇ ਵਿੱਚ ਆਉਣੇ ਹੀ ਆਉਣੇ ਨੇ ਔਰ ਲੋਕਾਂ ਨੂੰ ਉਡੀਕ ਹੁੰਦੀ ਹੈ, ਸਾਨੂੰ ਉਡੀਕ ਹੁੰਦੀ ਹੈ ਕਿ ਮੋਰ ਹੁਣ ਪਹਿਲਾਂ ਪਾਊਗਾ। ਮੇਰੇ ਘਰ ਦੀ ਛੱਤ 'ਤੇ 7-8 ਮੋਰ ਪੱਕੇ ਸਾਉਣ ਦੇ ਮਹੀਨੇ ਵਿੱਚ, ਸਾਵਣ ਦੇ ਮਹੀਨੇ ਵਿੱਚ, ਜਿਹੜਾ ਸਾਵਣ ਦਾ ਮਹੀਨਾ ਰਹਿੰਦਾ 15-20 ਦਿਨ ਦਾ ਮਹੀਨੇ ਦਾ, ਉਹ ਆਉਣੇ ਆਉਣੇ ਨੇ, ਉਹ ਰਹਿਣੇ ਰਹਿਣੇ ਨੇ। ਸਾਵਣ ਚੱਲ ਰਿਹਾ ਹੁਣ, ਸਾਵਣ ਚੱਲ ਰਿਹਾ ਹੁਣ, ਮੋਰ ਸਾਡੇ ਅੱਜ ਕੱਲ੍ਹ ਸ਼ੁਰੂ ਹੋ ਚੁੱਕੇ ਨੇ, ਕੱਲ੍ਹ ਅਸੀਂ ਮੋਰ ਵੇਖੇ। ਸਾਡੇ ਪੂਰੇ ਮੁਹੱਲੇ ਦੀ ਜ਼ਿੰਮੇਵਾਰੀ ਬਣ ਜਾਂਦੀ ਹੈ ਕਿ ਅਸੀਂ ਉਹਨਾਂ ਦੀ ਦੇਖ ਰੇਖ ਕਰੀਏ, ਉਹਦੀ ਸਾਂਭ ਸੰਭਾਲ ਕਰੀਏ। ਅਸੀਂ ਉਹਨਾਂ ਨੂੰ ਦਾਣੇ ਵੀ ਪਾਉਂਦੇ ਹਾਂ, ਬਾਜਰਾ ਵੀ ਪਾਉਂਦੇ ਹਾਂ, ਜਿਹੜਾ ਉਹ ਖਾਂਦੇ ਨੇ ਅਸੀਂ ਉਹ ਵੀ ਪਾਉਂਦੇ ਹਾਂ। ਅਸੀਂ ਗੂਗਲ 'ਤੇ ਵੀ ਸਰਚ ਕੀਤਾ ਵੀ ਮੋਰ ਕੀ ਖਾਂਦੇ ਨੇ, ਅਸੀਂ ਉਹ ਚੀਜ਼ਾਂ ਲਿਆਉਂਦੇ ਹਾਂ, ਅਸੀਂ ਉਹਨਾਂ ਨੂੰ ਬਾਰਮ ਵੈਲਕਮ ਕਰਦੇ ਹਾਂ। ਕਈ ਸਾਲਾਂ ਤੋਂ ਮੋਰ ਆ ਰਹੇ ਨੇ ਦੋਸਤੋ, ਇਹ ਮੋਰ ਇਹ ਪਹਿਲਾਂ ਵੀ ਆਉਂਦੇ ਸੀ, ਪਹਿਲਾਂ ਵੀ ਮੋਰ ਪਹਿਲਾਂ ਪਾਉਂਦੇ ਸੀ, ਪਰ ਮੋਰ ਅਸੀਂ ਵਿਚਾਰੇ ਜੰਗਲਾਂ ਤੱਕ ਸੀਮਤ ਕਰਤੇ, ਮੋਰ ਮਾਰ ਹੀ ਦਿੱਤੇ। ਪਹਿਲੀ ਗੱਲ ਤਾਂ ਮੋਰ ਹੁਣ ਰਹੇ ਜੀ, ਮੋਰ ਕਿੱਥੇ ਜਾ ਗਿਆ, ਕਹਿੰਦਾ ਮੋਰ ਚਿੱਤ ਚੋਰ, ਹੈ ਨਾ। ਮੋਰ ਜਦੋਂ ਕਿ ਸਾਡਾ ਰਾਸ਼ਟਰੀ, ਹਾਂ ਰਾਸ਼ਟਰੀ ਪੰਛੀ ਹੈ, ਅਸੀਂ ਬਹੁਤ ਕੁਛ ਖਤਮ ਕਰਤਾ, ਬਹੁਤ ਅਸੀਂ ਗਵਾ ਲਿਆ, ਪਰ ਹਲੇ ਵੀ ਸੁਧਰਨ ਦੀ ਲੋੜ ਹੈ, ਹਲੇ ਵੀ ਪਿੱਛੇ ਬੈਕ ਕਰਨ ਦੀ ਲੋੜ ਹੈ। ਜ਼ਮਾਨਾ ਮਾਡਰਨ ਹੋ ਗਿਆ, ਅਸੀਂ ਆਪਣੇ ਬੱਚਿਆਂ ਨੂੰ ਹੱਥੋਂ ਕੱਢ ਲਿਆ। ਅੱਜ ਬੱਚਿਆਂ ਨੂੰ ਨਾ ਦਾਦਿਆਂ ਦਾ ਪਤਾ, ਨਾ ਪੜਦਾਦਿਆਂ ਦਾ ਪਤਾ, ਨਾ ਚਾਚੇ ਦਾ ਪਤਾ, ਨਾ ਮਾਮੇ ਦਾ ਪਤਾ, ਨਾ ਭੂਆ, ਨਾ ਫੁੱਫੜ। ਤੁਹਾਡਾ ਬੱਚਾ, ਸਾਡਾ ਬੱਚਾ ਮੋਬਾਈਲ 'ਤੇ ਗੇਮਾਂ ਖੇਡ ਰਿਹਾ, ਉਹਨੂੰ ਸਤਿ ਸ਼੍ਰੀ ਅਕਾਲ ਤੱਕ ਬੁਲਾਉਣ ਦਾ ਪਤਾ ਨਹੀਂ, ਉਹਨੂੰ ਪੈਰੀ ਹੱਥ ਲਾਉਣ ਦਾ ਪਤਾ ਨਹੀਂ। ਉਹ ਭਾਈ ਫਿਰ ਅਸੀਂ ਵੱਟਿਆ ਕੀ ਲੈ ਸਾਹਿਬ, ਅਸੀਂ ਖੱਟਿਆ ਕੀ, ਨਾ ਅਸੀਂ ਵੱਟਿਆ ਨਾ ਅਸੀਂ ਖੱਟਿਆ। ਹਾਂ ਕਹਿਣ ਨੂੰ ਫੋਨ ਆਉਂਦਾ, ਹੁਣ ਸਾਨੂੰ ਕੈਨੇਡਾ ਤੋਂ ਫੋਨ ਆਉਂਦੇ ਆ, ਸ਼ੋਅ ਤੋਂ ਬਾਅਦ ਜਾਂ ਸ਼ੋਅ ਦੇ ਦੌਰਾਨ ਵੀ ਆ ਜਾਂਦੇ ਨੇ। ਮੈਂ ਜੀ ਕੈਨੇਡਾ ਤੋਂ ਬੋਲਦਾ, ਬਲਕਰਨ ਸਿੰਘ ਬਰਾੜ ਐਕਸਪੋਰਟ ਤੋਂ ਬੋਲਦਾ, ਮੈਂ ਲੰਡਨ ਤੋਂ ਬੋਲਦਾ। ਉਹ ਭਾਈ ਤੂੰ ਇਹ ਦੱਸ ਵੱਟਿਆ ਕੀ, ਠੀਕ ਹੈ ਤੇਰਾ ਘਰ ਬਾਰ ਬਹੁਤ ਵਧੀਆ ਲੰਡਨ ਦੇ ਵਿੱਚ, ਤੇਰਾ ਕੈਨੇਡਾ ਵਿੱਚ ਤੂੰ ਬਹੁਤ ਵਧੀਆ ਮਿਲੇਨੀਅਮ ਬਣ ਗਿਆ, ਮਿਲੀਅਨਸ ਬਣ ਗਿਆ, ਤੇ ਪਰ ਜਦੋਂ ਤੂੰ, ਤੈਨੂੰ ਅਸੀਂ ਇਹ ਪੁੱਛਦੇ ਹਾਂ ਵੀ ਤੇਰਾ ਘਰ ਪਰਿਵਾਰ ਕਿਵੇਂ, ਤੂੰ ਰੋਣ ਲੱਗ ਜਾਂਦਾ, ਤੂੰ ਕਹਿੰਦਾ ਯਾਰ ਮੇਰੇ ਤਾਂ, ਮੈਂ ਤਾਂ ਅੱਡ ਰਹਿੰਦਾ, ਮੇਰੇ ਤਾਂ ਬੱਚੇ ਮੈਨੂੰ ਛੱਡ ਕੇ ਭੱਜ ਗਏ। ਫਿਰ
ਤੇਰੇ ਨਾਲ ਗੱਲ ਕਰਾਂਗੇ ਬੱਟਿਆ ਕੀ ਸਵਾਲ ਉੱਥੇ ਆਉਂਦਾ ਤੁਸੀਂ ਜਿਹੜੇ ਸੱਭਿਆਚਾਰ ਦੀ ਲੱਤ ਮਾਰ ਕੇ ਗਏ ਹੋ ਪੰਜਾਬ 'ਚ ਜਿਹੜੇ ਜਵਾਕਾਂ ਵਾਸਤੇ ਆਪਦੀਆਂ ਪ੍ਰੋਪਰਟੀਆਂ ਜਾਇਦਾਦਾਂ ਆਪਣੇ ਖੂਹ ਆਪਣੀਆਂ ਪੁਰਾਣੀਆਂ ਜਿਹਨੂੰ ਕਹਿ ਸੱਭਿਆਚਾਰ ਛੱਡ ਕੇ ਗਏ ਹੋ ਉਹਨਾਂ ਨੇ ਤੁਹਾਡੀ ਜਾਤ ਨਹੀਂ ਪੁੱਛੀ ਵੀ ਕਰੋਗੇ ਕੀ ਹੁਣ ਲਹਿਰ ਸਾਹਿਬ ਵੀ ਕੈਨੇਡਾ ਜਾਣ ਨੂੰ ਫਿਰਦੇ ਨੇ ਮੈਂ ਇਹਨੂੰ ਕਿਹਾ ਮਹਾਂ ਨਾ ਜਾ ਬਾਬਾ ਉਹ ਤੂੰ ਨਾ ਜਾ ਇਹ ਜਨਵਰੀ ਜਾ ਰਿਹਾ ਇੱਕ ਤਾਂ ਸਾਂਝ ਟੁੱਟੂ ਇੱਕ ਸ਼ੋਅ ਥੋੜ੍ਹਾ ਜਿਹਾ ਡਰੋਪ ਹੋ ਇਹ ਕਹਿੰਦਾ ਮੱਛੀ ਪੱਥਰ ਚੱਟ ਕੇ ਬੋਲੂ ਮੈਂ ਹਾਂ ਚੱਟਿਆ ਮੈਂ ਤਾਂ ਚੱਟਿਆ ਭਾਈ ਮੈਂ ਤਾਂ ਕੈਨੇਡਾ ਜਾ ਆਇਆ ਮੈਂ ਕਿਹਾ ਤੂੰ ਵੀ ਜਾ ਆਇਆ ਕੈਨੇਡਾ ਮੈਨੂੰ ਫਿਰਦਾ ਮੈਂ ਇਹਨੂੰ ਇੱਥੇ ਰੱਖਣ ਨੂੰ ਫਿਰਦਾ ਰੌਲਾ ਇੱਥੇ ਇਹ ਹੋਇਆ ਫਿਰ ਗਿੱਲ ਸਾਹਿਬ ਗੱਲ ਇਹ ਹੈ ਜੀ ਜੀ ਵੀ ਆਪਾਂ ਮਨੁੱਖ ਦੀ ਸੋਚ ਦੀ ਗੱਲ ਕੀਤੀ ਸੀ ਜੀ ਤੁਸੀਂ ਗੱਲ ਕੀ ਕਰਦੇ ਹੋ ਵੀ ਸਾਡਾ ਜਿਹੜਾ ਗੂਗਲ ਹੈ ਨਾ ਅਸੀਂ ਗੂਗਲ ਤੋਂ ਇਹ ਸਰਚ ਕਰਦੇ ਹਾਂ ਵੀ ਕਿਹੜੇ ਮੋਰ ਜਾਂ ਪੰਛੀ ਨੇ ਕੀ ਕਰਨਾ ਮੈਂ ਸਮਝ ਗਿਆ ਤੁਸੀਂ ਕਿਹੜੀ ਗੱਲ ਕਰੋਗੇ ਮੇਰਾ ਕਹਿਣ ਦਾ ਭਾਵ ਹੈ ਵੀ ਇਹ ਗੂਗਲ ਬਣਾਇਆ ਕਿੰਨੇ ਸੀ ਗੂਗਲ ਦੇ ਅੰਦਰ ਜਿੰਨੀਆਂ ਵੀ ਇਨਫੋਰਮੇਸ਼ਨ ਪਈਆਂ ਨੇ ਉਹ ਕਿੱਥੋਂ ਆਈਆਂ ਇੱਕ ਸਵਾਲ ਹੈ ਬਹੁਤ ਵੱਡਾ ਉਹ ਸਵਾਲ ਇਹ ਹੈ ਵੀ ਇਹ ਮਨੁੱਖ ਦੀ ਆਪਣੀ ਸੋਚ ਸੀ ਜਿਸ ਸੋਚ ਨੂੰ ਇਹਨਾਂ ਨੇ ਇੱਕ ਦਾਇਰੇ 'ਚ ਇੱਕ ਚੀਜ਼ 'ਚ ਫਿੱਟ ਕਰਤਾ ਪਰ ਜਿਸ ਬੰਦੇ ਨੇ ਇਹ ਕੁਛ ਸਾਰਾ ਫੀਡ ਕੀਤਾ ਮਨੁੱਖ ਅੱਜ ਮਨੁੱਖ ਦੀ ਜਿਹੜੀ ਹਾਲਤ ਹੈ ਉਹ ਤਰਸਯੋਗ ਹੋ ਗਈ ਹੈ ਗੂਗਲ ਰਹੇਗਾ ਮਨੁੱਖ ਤਾਂ ਰਹੇਗਾ ਹੀ ਨਹੀਂ ਜਿਸ ਮਨੁੱਖ ਨੇ ਗੂਗਲ ਤਿਆਰ ਕੀਤਾ ਮਨੁੱਖ ਨੇ ਗੂਗਲ ਦੇ ਅੰਦਰ ਉਹ ਸਾਰੀਆਂ ਇਨਫੋਰਮੇਸ਼ਨਸ ਦੁਨੀਆ ਭਰ ਦੇ ਈਵਨ ਦੈਨ ਸਾਡੇ ਬ੍ਰਹਿਮੰਡ ਦੀ ਜਾਣਕਾਰੀ ਸਾਡੇ ਸਮੁੰਦਰਾਂ ਦੀ ਡੰਘਾਈ ਦੀ ਜਾਣਕਾਰੀ ਸਾਡੇ ਰਹਿਣ ਖਾਣ ਪੀਣ ਹਰ ਚੀਜ਼ ਦੀ ਜਿਹੜੀ ਹੈ ਉਹ ਵਿਗਿਆਨ ਦੀਆਂ ਖੋਜਾਂ ਕਰ ਕਰਕੇ ਮਨੁੱਖ ਨੇ ਲੱਭੀਆਂ ਔਰ ਲੱਭਣ ਤੋਂ ਬਾਅਦ ਗੂਗਲ 'ਚ ਜਿਹੜੀਆਂ ਉਹਨਾਂ ਨੇ ਚੜ੍ਹਾ ਕੇ ਉਹਦਾ ਨਾਂ ਗੂਗਲ ਰੱਖਤਾ ਵੀ ਤੁਸੀਂ ਹਰ ਚੀਜ਼ ਉੱਥੋਂ ਲਓ ਪਰ ਜੋ ਮਨੁੱਖ ਦੀ ਅੱਜ ਹਾਲਤ ਹੈ ਉਸ ਵੱਲ ਧਿਆਨ ਨਹੀਂ ਦਿੱਤਾ ਜਾ ਰਿਹਾ ਤੁਹਾਡੀ ਗੱਲ ਦਾ ਜਵਾਬ ਇਸ ਕਰਕੇ ਸੀ ਕਿ ਜਿਹੜੇ ਸਾਡੇ ਵਿਦੇਸ਼ਾਂ 'ਚ ਵੀ ਬੰਦੇ ਗਏ ਨੇ ਆਪਾਂ ਭਾਲਣ ਦੀ ਕੋਸ਼ਿਸ਼ ਕੀਤੀ ਜੀਵਨ ਜ਼ਿੰਦਗੀ ਭਾਲਣ ਦੀ ਕੋਸ਼ਿਸ਼ ਕੀਤੀ ਪਰ ਮਨੁੱਖ ਜਿਹੜਾ ਆਪਣੀ ਮਾਨਸਿਕਤਾ ਕਰਕੇ ਅੱਜ ਵੀ ਜਿਹੜਾ ਦੁਖੀ ਹੈ ਕਿਸੇ ਸਿਆਣੇ ਨੇ ਇੱਕ ਗੱਲ ਮੈਂ ਬੜੀ ਵਧੀਆ ਕਹਿੰਦੇ ਨੇ ਕਿ ਜਦੋਂ ਸਿਕੰਦਰ ਦੁਨੀਆ ਜਿੱਤਣ ਚੱਲਿਆ ਤੇ ਕਹਿੰਦਾ ਜਦੋਂ ਜਾਂਦਾ ਜਾਂਦਾ ਰਸਤੇ ਦੇ ਵਿੱਚ ਨਦੀ ਦੇ ਕੰਢੇ ਤੇ ਇੱਕ ਯੂਨਾਨ ਦਾ ਫਕੀਰ ਬੈਠਾ ਸੀ ਅੱਛਾ ਡੈਨ ਜੈਨ ਡਾਇਓਜੀਨ ਉਸ ਫਕੀਰ ਦਾ ਨਾਂ ਸੀ ਤੇ ਜਦੋਂ ਉਹ ਫਕੀਰ ਕੋਲ ਲੰਘਿਆ ਤੇ ਘੋੜਿਆਂ ਦੀਆਂ ਤਾਪਾਂ ਸੁਣ ਕੇ ਜਿਹੜਾ ਉਹ ਫਕੀਰ ਸੀ ਉੱਥੇ ਥੋੜ੍ਹਾ ਚਕੰਨਾ ਹੋ ਗਿਆ ਵੀ ਪਤਾ ਨਹੀਂ ਕਿਹੜੀਆਂ ਭਾਜਣਾ ਪੈ ਗਈਆਂ ਤੇ ਯੂਨਾਨ ਦੇ ਬਾਦਸ਼ਾਹ ਨੂੰ ਜਦੋਂ ਇਹ ਸਿਕੰਦਰ ਨੂੰ ਜਦੋਂ ਸਿਕੰਦਰ ਰੁਕਿਆ ਤੇ ਬਾਬੇ ਨਾਲ ਜਦੋਂ ਫਕੀਰ ਨਾਲ ਗੱਲਬਾਤ ਹੋਈ ਤੇ ਉਹ ਕਹਿੰਦਾ ਤੂੰ ਕਿੱਧਰ ਚੱਲਿਆ ਤਾਂ ਫਕੀਰ ਨੇ ਉਹਨੂੰ ਜਦੋਂ ਸਵਾਲ ਕੀਤਾ ਉਹ ਕਹਿੰਦਾ ਮੈਂ ਦੁਨੀਆ ਜਿੱਤਣ ਚੱਲਿਆ ਕਹਿੰਦਾ ਜੇ ਦੁਨੀਆ ਜਿੱਤ ਗਿਆ ਫਿਰ ਕੀ ਕਰੇਗਾ ਕਹਿੰਦਾ ਮੈਂ ਸਾਰੀ ਦੁਨੀਆ ਜਿੱਤ ਕੇ ਤਾਂ ਫਿਰ ਆਰਾਮ ਕਰਾਂਗਾ ਉਹ ਕਹਿੰਦਾ ਕਿ ਸਾਰੀ ਦੁਨੀਆ ਜਿੱਤ ਕੇ ਹੀ ਆਰਾਮ ਕਰਨਾ ਤਾਂ ਤੂੰ ਹੁਣ ਹੀ ਆਰਾਮ ਕਰ ਲਾ ਜੋ ਇੰਨੀ ਦੁਨੀਆ ਮਾਰੇਗਾ ਲੋਕਾਂ ਦੀਆਂ ਹੱਤਿਆਵਾਂ ਕਰੇਗਾ ਘਰਾਂ ਦੇ ਘਰ ਉਜਾੜ ਦੇਗਾ ਜੇ ਤੂੰ ਉਜਾੜ ਕੇ ਹੀ ਦੁਬਾਰਾ ਆਰਾਮ ਹੀ ਕਰਨਾ ਤੂੰ ਆਰਾਮ ਕਰ ਲੈ ਫਿਰ ਦੂਸਰਾ ਸਵਾਲ ਉਹਨੂੰ ਬੜਾ ਜਿਹੜਾ ਉਹ ਪਹਿਲਾ ਸਵਾਲ ਜਿਹੜਾ ਉਹਦੇ ਮਨ ਨੂੰ ਟੁੰਬਿਆ ਲੱਗਿਆ ਜਦੋਂ ਟੁੰਬਿਆ ਤਾਂ ਜਾਂਦਾ ਜਾਂਦਾ ਫਕੀਰ ਨੂੰ ਕਹਿੰਦਾ ਵੀ ਫਕੀਰ ਸਾਹਿਬ ਮੰਗੋ ਕੀ ਮੰਗਦੇ ਹਾਂ ਮੈਂ ਰਾਜਾ ਮੈਂ ਜਿਹੜੀ ਜੋ ਚੀਜ਼ ਕਹੋਗੇ ਮੈਂ ਸਭ ਕੁਝ ਢੇਰੀ ਕਰ ਦਿਆਂਗਾ ਇੱਕ ਵਾਰੀ ਮੰਗੋ ਤਾਂ ਫਕੀਰ ਨੇ ਛੋਟੇ ਜਿਹੇ ਜਵਾਬ ਦਿੱਤਾ ਕਹਿੰਦਾ ਲਾਂਬੇ ਹੋ ਧੁੱਪ ਆਉਣ ਦੇ ਮੇਰੇ ਵੱਲ ਕਿਆ ਬਾਤ ਲੈ ਸਾਹਿਬ ਕਹਿੰਦਾ ਪਰੇ ਹੋ ਜਾ ਮੈਨੂੰ ਜਿਹੜੀ ਆ ਖੁੱਲ੍ਹੀ ਧੁੱਪ ਲੱਗਣ ਦੇ ਧੁੱਪ ਆਉਣ ਦੇ ਸੋ ਇਹ ਅੱਜ ਮਨੁੱਖ ਦੀ ਜਿਹੜੀ ਮਾਨਸਿਕਤਾ ਇੱਥੇ ਖੜੀ ਹੈ ਦੁਨੀਆ ਦੇ ਕਿਤੇ ਵੀ ਤੁਸੀਂ ਚਲੇ ਜਾਓ ਸਕੂਨ ਨਾਂ ਦੀ ਚੀਜ਼ ਨਹੀਂ ਜਿੱਥੋਂ ਤੱਕ ਮੇਰੀ ਆਪਣੀ ਤੁਸੀਂ ਗੱਲ ਕਰਦੇ ਹੋ ਮੈਂ ਕਿਸੇ ਲਾਲਚ ਵੱਸ ਹੋ ਕੇ ਜਾਂ ਕਿਸੇ ਦੇ ਨਹੀਂ ਮੈਂ ਤਾਂ ਇੱਕ ਧਈਆ ਕੀਤਾ ਸੀ ਕਿ ਮੈਂ ਹਿੰਦੁਸਤਾਨ ਕੈਨੇਡਾ ਵੇਖਣਾ ਜਿਵੇਂ ਇੱਕ ਬੰਦਾ ਕਹਿੰਦਾ ਨਾ ਮੈਂ ਭਾਰਤ ਦਰਸ਼ਨ ਕਰ ਰਿਹਾ ਅਤੇ ਮੈਂ ਭਾਰਤ ਦਾ ਉਹ ਹਰ ਕੋਨਾ ਵੇਖਣਾ ਚਾਹੁੰਦਾ ਅਤੇ ਉਹਨਾਂ ਕੋਨਿਆਂ 'ਚ ਰਹਿਣ ਵਾਲੇ ਲੋਕਾਂ ਦੀ ਜ਼ਿੰਦਗੀ ਕੀ ਹੈ ਮੈਂ ਕਈ ਸੂਬਿਆਂ 'ਚ ਗਿਆ ਉਹਨਾਂ ਸੂਬਿਆਂ 'ਚ ਜਿੱਥੇ ਵਾਕਈ ਤੁਸੀਂ ਗਰੀਬ ਨੂੰ ਦੇਖ ਸਕਦੇ ਹੋ ਜਿੱਥੇ ਇਨਸਾਨੀਅਤ ਨੂੰ ਦੇਖ ਸਕਦੇ ਹੋ ਜਿੱਥੇ ਉਹਨਾਂ ਲੋਕਾਂ ਨੂੰ ਵੇਖ ਸਕਦੇ ਹੋ
ਜਿਹੜੇ ਭੁੱਖੇ ਢਿੱਡ ਜਿਹੜੇ ਨੇ ਉਹ ਕਿਰਤ ਕਰਦੇ ਨਜ਼ਰ ਆਉਂਦੇ ਨੇ ਉਹ ਆਂਧਰਾ ਪ੍ਰਦੇਸ਼, ਬਿਹਾਰ, ਝਾਰਖੰਡ, ਤੇਲੰਗਾਨਾ ਜਾਂ ਤ੍ਰਿਪੁਰਾ ਦੇ ਅਗਰਤਲਾ ਵਾਲੀ ਸਾਈਡ ਤੇ ਤ੍ਰਿਪੁਰਾ, ਉੜੀਸਾ, ਯੂਪੀ ਦੇ ਕੁਝ ਹਿੱਸੇ, ਮੈਂ ਉਹਨਾਂ ਇਲਾਕਿਆਂ 'ਚ ਜਾਂ ਉਹਨਾਂ ਇਲਾਕਿਆਂ ਜਿੱਥੇ ਕਦੇ ਇਨਕਲਾਬੀ ਲਹਿਰਾਂ ਜਿਹੜੀਆਂ ਉੱਠੀਆਂ ਸੀ ਇਹ ਝਾਰਖੰਡ ਵਾਲੀ ਸਾਈਡ ਤੋਂ, ਜਿਹਨੂੰ ਸਿੰਘ ਭੂਮ ਕਹਿੰਦੇ ਆ, ਇੱਕ ਵਿਦੇਸ਼ ਤੋਂ ਇੱਕ ਬਹੁਤ ਵਧੀਆ ਲੇਖਕ ਆਈ ਸੀ ਜਿਹਨੇ ਸਿੰਘ ਭੂਮ ਦੀ ਜੇਲ੍ਹ 'ਚ ਜਾ ਕੇ ਅਤੇ ਉਹਨਾਂ ਲੋਕਾਂ ਦੀ ਹਾਲਤ ਨੂੰ ਆਪਣੀ ਕਲਮ ਨਿਬੰਧ ਕੀਤਾ ਸੀ। ਬਹੁਤ ਚਰਚਿਤ ਹੋਈ ਸੀ ਉਹ ਸਾਡੀ ਲੇਖਕਾ, ਜਿਹਨੇ ਆਪ ਜੇਲ੍ਹ 'ਚ ਗਈ, ਜੇਲ੍ਹ 'ਚ ਜਾ ਕੇ ਜ਼ਿੰਦਗੀ ਉੱਥੇ ਵੇਖੀ, ਕਿਸੇ ਕੇਸ ਜਾਣ ਬੁੱਝ ਕੇ ਫਸੀ, ਜਾਣ ਬੁੱਝ ਕੇ ਫਸਣ ਤੋਂ ਬਾਅਦ ਉਹ ਜੇਲ੍ਹ 'ਚ ਗਈ, ਜੇਲ੍ਹ 'ਚ ਰਹੀ ਔਰ ਜੇਲ੍ਹ ਦੀ ਜੋ ਉਹਨੇ ਪੁਜੀਸ਼ਨ ਜਾਂ ਉੱਥੇ ਲੋਕਾਂ ਦਾ ਰਹਿਣ ਸਹਿਣ ਵੇਖਿਆ ਤਾਂ ਉਹਨੇ ਆਪਣੀ ਕਲਮ ਨਾਲ ਲਿਖਿਆ। ਇਹ ਸੁਪਨਾ ਜ਼ਰੂਰ ਮੈਂ ਵੀ ਇੱਕ ਲਿਆ ਸੀ ਵੀ ਮੈਂ ਭਾਰਤ ਦੇ ਉਹਨਾਂ ਸੂਬਿਆਂ 'ਚ ਜ਼ਰੂਰੀ ਹੈ। ਸੋ ਇਸੇ ਤਰ੍ਹਾਂ ਮੇਰਾ ਇੱਕ ਸੁਪਨਾ ਇਹ ਸੀ ਵੀ ਮੈਂ ਵਿਦੇਸ਼ਾਂ 'ਚ ਜਿੱਥੇ ਕਿੱਥੇ ਮੇਰੇ ਕੋਲ ਸੰਪਰਕ ਹੈ, ਮਤਲਬ ਤੁਸੀਂ ਪੱਕਾ ਤੁਹਈਆ ਕਰ ਲਿਆ ਵੀ ਕੈਨੇਡਾ ਜਾ ਕੇ ਕੱਪੜ ਛਾਣ ਕਰਾਉਣੀ ਹੈ। ਮੈਂ ਉਸ ਕੁਛ ਜੋ ਲੋਕ ਬਿਆਨ ਕਰਦੇ ਨੇ ਇੱਥੇ ਆਣ ਕੇ ਕਿ ਅਸੀਂ ਕੋਠੀਆਂ ਪਾ ਲਈਆਂ, ਕਾਰਾਂ ਲੈ ਲਈਆਂ, ਵੱਡੇ ਕਾਰੋਬਾਰ ਸ਼ੁਰੂ ਕਰ ਲਏ, ਵੀ ਇਹਨਾਂ ਦੇ ਪਿੱਛੇ ਮਾਨਸਿਕਤਾ ਕੀ ਹੈ, ਕਿਸ ਢੰਗ ਨਾਲ ਉਹਨਾਂ ਨੇ ਕਿਵੇਂ ਆਪਣੇ ਜੀਵਨ ਨੂੰ ਉੱਥੇ ਜਿਹੜਾ ਢਾਲਿਆ ਹੋਏਗਾ, ਕਿਵੇਂ ਸਖ਼ਤ ਮਿਹਨਤ ਕੀਤੀ ਹੋਊਗੀ, ਕਿਵੇਂ ਉਹਨਾਂ ਦੀ ਜ਼ਿੰਦਗੀ ਦੇ ਤਜਰਬੇ ਹੋਣਗੇ, ਉਹਨਾਂ ਨੇ ਕਿਸ ਢੰਗ ਦੇ ਨਾਲ ਆਪਣੇ ਆਪ ਨੂੰ ਸਟੈਬਲਿਸ਼ ਕੀਤਾ ਹੋਏਗਾ। ਅਤੇ ਉਹ ਹੀ ਦਰਸ਼ਨ ਪੰਜਾਬ ਦੇ ਅੰਦਰ ਜੇ ਲਾਗੂ ਕਰਤੇ ਜਾਣ, ਇੱਥੇ ਅਸੀਂ ਵਿਹਲੇ ਹਾਂ, ਅਸੀਂ ਗੁਰੂ ਘਰਾਂ ਜਾਂਦੇ ਹਾਂ, ਮੰਦਰਾਂ ਮਸੀਤਾਂ ਜਾਂਦੇ ਹਾਂ, ਥੜਿਆਂ ਦੇ ਉੱਤੇ ਜਾਂਦੇ ਹਾਂ, ਹੋਰ ਥਾਵਾਂ 'ਤੇ ਉੱਤੇ ਜਾਂਦੇ ਹਾਂ, ਕੋਸਦੇ ਹਾਂ ਸਰਕਾਰਾਂ ਨੂੰ ਅਤੇ ਸਿਸਟਮ ਨੂੰ, ਪਰ ਆਪਣੇ ਆਪ 'ਚ ਕਦੇ ਵੀ ਸੁਧਾਰ ਕਰਨ ਦੀ ਕੋਸ਼ਿਸ਼ ਨਹੀਂ ਕੀਤੀ, ਅਸੀਂ ਕੰਮ ਦਾ ਕਲਚਰ ਨਹੀਂ ਕੀਤਾ। ਅਸੀਂ ਖੁਦ ਇਸ ਗੱਲ ਦੀ ਤਾਂ ਕਹਿੰਦੇ ਹਾਂ ਵੀ ਸਾਡੀ ਜਿਹੜੀ ਜਵਾਨੀ ਹੈ ਉਹ ਪਲੈਨ ਕਰਕੇ ਬਾਹਰ ਨਾ ਜਾਏ, ਇਸ ਗੱਲ ਦਾ ਮੈਂ ਹਮਾਇਤੀ ਹਾਂ, ਇਸ ਕਰਕੇ ਕਿ ਸਾਡੇ ਬੁੱਢੇ ਮਾਂ ਬਾਪ ਜਿਹੜੇ ਆ ਉਹਨਾਂ ਦੀ ਡੰਗੋਰੀ ਹੁੰਦੀ ਹੈ, ਪਰ ਹਾਲਾਤ ਇੱਥੋਂ ਦੇ ਇੱਦਾਂ ਦੇ ਨੇ। ਸਾਡੇ ਆਪਣਿਆਂ ਨੇ, ਬੱਚਿਆਂ ਨੇ ਆਪਣੇ ਸਾਡਿਆਂ ਨੇ, ਇੱਥੇ ਪਾਣੀ ਦਾ ਗਲਾਸ ਨਹੀਂ ਕਿਸੇ ਨੂੰ ਦਿੱਤਾ, ਪਰ ਉੱਥੇ ਜਾ ਕੇ ਅਸੀਂ ਹਰ ਕੰਮ ਕਰਦੇ ਹਾਂ, ਛੋਟੇ ਤੋਂ ਛੋਟਾ ਕੰਮ ਕਰਦੇ ਹਾਂ। ਸਿਰਫ ਇਸ ਕਰਕੇ ਮੈਂ ਚਾਹੁੰਦਾ ਕਿ ਅਸੀਂ ਦੁਨੀਆ ਪੱਧਰ ਦੇ ਉਸ ਜੀਵਨ ਨੂੰ ਜ਼ਰੂਰ ਜਾਣ ਕੇ ਅਸੀਂ ਉਹਦਾ ਮਾਰਗਦਰਸ਼ਨ ਇੱਥੇ ਜਿਹੜਾ ਪੰਜਾਬ ਦੇ ਅੰਦਰ ਲਾਗੂ ਕਰਨ ਦੀ ਕੋਸ਼ਿਸ਼ ਕਰਾਂਗੇ, ਕਲਚਰ ਪੈਦਾ ਕਰਾਂਗੇ ਕੰਮ ਕਰਨ ਦਾ ਲਹਿਲ ਸਾਹਿਬ, ਤਾਂ ਅਸੀਂ ਆਪਣੇ ਜੀਵਨ ਨੂੰ ਉਸਾਰੂ ਬਣਾ ਸਕਦੇ ਹਾਂ, ਲਾਲਚਵਸ ਨਹੀਂ ਬਣਾ ਸਕਦੇ। ਇਸ ਕਰਕੇ ਨਹੀਂ ਵੀ ਅਸੀਂ ਜਾਇਦਾਦ ਇਕੱਠੇ ਕਰੀਏ, ਅਸੀਂ ਤਮਾਮ ਪੈਸਾ ਇਕੱਠਾ, ਪੈਸੇ ਨਾਲ ਜ਼ਿੰਦਗੀ ਦੇ ਅੰਦਰ ਕਦੇ ਸੁੱਖ ਨਹੀਂ ਆਇਆ ਜਾ ਸਕਦਾ। ਤੁਸੀਂ ਚੰਦ ਦਿਨ ਤਾਂ ਨਜ਼ਾਰੇ ਦੇ ਲੈ ਸਕਦੇ ਹੋ, ਪਰ ਪੈਸਾ ਤੁਹਾਡਾ ਆਖਰੀ ਜਿਹੜਾ ਉਹ ਮੰਜ਼ਿਲ ਨਹੀਂ ਹੈ, ਮੰਜ਼ਿਲ ਤੁਹਾਡੀ ਹੈ ਮਨ ਦੀ ਸ਼ਾਂਤੀ। ਮਨ ਜਿੱਤੇ ਜਗ ਜੀਤ, ਜਦ ਤੱਕ ਤੁਸੀਂ ਮਨ ਨੂੰ ਨਹੀਂ ਜਿੱਤ ਜਾਂਦੇ, ਖਾਸ਼ਾ ਨਹੀਂ ਮਾਰ ਲੈਂਦੇ, ਉਦੋਂ ਤੱਕ ਤੁਹਾਡੇ ਮਾਨਸਿਕ ਜਿਹੜੀ ਤੁਹਾਡੀ ਸੰਤੁਸ਼ਟੀ ਆ, ਚਾਹੇ ਤੁਸੀਂ ਲੱਖ ਯਤਨ ਕਰ ਲਓ, ਗੁਰੂ ਘਰਾਂ 'ਚ ਜਾ ਕੇ ਪਾਠ ਕਰ ਲਓ, ਮੰਦਰਾਂ ਜਾ ਕੇ ਘੰਟੀਆਂ ਖੜਕਾ ਲਓ, ਕਿਤੇ ਚਲ ਜਾਓ, ਜਦ ਤੁਸੀਂ ਇਕਾਗਰਤਾ ਨਾਲ ਆਪ ਖੁਦ ਨਹੀਂ ਇਹ ਗੱਲ ਨੂੰ ਛੱਡਦੇ ਕਿ ਸਾਨੂੰ ਸਿਰਫ ਅਤੇ ਸਿਰਫ ਜੀਵਨ ਚਾਹੀਦਾ, ਜੀਵਨ ਦੇ ਉੱਤੇ ਸ਼ਾਂਤੀ ਚਾਹੀਦੀ ਹੈ, ਅਤੇ ਸ਼ਾਂਤੀ ਤਾਂ ਆਉਂਦੀ ਹੈ ਜੇ ਅਸੀਂ ਆਪਣੇ ਅੰਦਰ ਸਬਰ ਅਤੇ ਸੰਤੋਖ ਜਿਹੜਾ ਅੰਦਰ ਵਸਾ ਲਈਏ। ਲਹਿਰ ਸਾਹਿਬ ਕਹਿੰਦੇ ਮੈਂ ਕੈਨੇਡਾ ਜਾ ਕੇ ਮੈਂ ਪਾਰਕਾਂ 'ਚ ਬੈਠਿਆ ਕਰੂੰਗਾ ਅਤੇ ਬਜ਼ੁਰਗਾਂ ਦੇ ਨਾਲ ਗੱਲਾਂ ਬਾਤਾਂ ਕਰਿਆ ਕਰੂੰਗਾ, ਬਿਲਕੁਲ ਉਹਨਾਂ ਨਾਲ ਦੁੱਖ ਸੁੱਖ ਸਾਂਝਾ ਕਰਿਆ ਕਰੂੰਗਾ। ਔਰ ਤੁਹਾਨੂੰ ਅਸੀਂ ਇੱਕ ਹੋਰ ਦੱਸ ਦਈਏ ਕਿ ਜਨਵਰੀ ਤੋਂ ਬਾਅਦ ਅਸੀਂ ਬਹੁਤ ਜਲਦੀ ਕੈਨੇਡਾ ਦੀ ਧਰਤੀ ਤੋਂ ਇੱਕ ਟਾਕ ਸ਼ੋ ਕਰਿਆ ਕਰਾਂਗੇ ਮੈਂ ਅਤੇ ਲਹਿਲ ਸਾਹਿਬ, ਔਰ ਹੋ ਸਕਦਾ ਮੈਂ ਐਵੇਂ ਇਹਨੂੰ ਕਹੀ ਆ ਨਾ, ਹੋ ਸਕਦਾ ਮੈਂ ਵੀ ਇਹਦੇ ਮਗਰ ਮਗਰ ਹੀ ਚੱਲ ਜਾਂ, ਉਹ ਜਿੱਥੇ ਸੰਤਾ ਸਿੰਘ ਉੱਥੇ ਬੰਤਾ ਸਿੰਘ, ਕਿਉਂਕਿ ਮੇਰਾ ਲਹਿਲ ਸਾਹਿਬ ਨਾਲ ਪਿਛਲੇ 25 ਸਾਲ ਤੋਂ ਬਾਅਦ ਵਾਸਤਾ ਹੈ, ਅਸੀਂ ਪੱਕੇ ਮਿੱਤਰ ਹਾਂ, ਅਸੀਂ ਭਰਾ ਵੀ ਹਾਂ, ਮਿੱਤਰ ਵੀ ਹਾਂ, ਅਤੇ ਸਾਡੀ ਰਿਸ਼ਤੇਦਾਰੀ ਕੋਈ ਨਹੀਂ, ਪਰ ਸਾਡਾ ਇੱਕ ਤਰ੍ਹਾਂ ਦਾ ਖੂਨ ਨਾਲ ਵੱਧ ਰਿਸ਼ਤਾ ਹੋਇਆ ਪਿਆ, ਅਸੀਂ ਇੱਕ ਦੂਜੇ ਬਿਨਾਂ ਰਹਿੰਦੇ, ਵਿਚਾਰਾਂ ਦੀ ਸਾਡੀ ਇੱਕ ਕਦੀ ਟੁੱਟ ਨਹੀਂ ਸਕਦੀ, ਵਿਚਾਰ ਜਦੋਂ ਮਿਲ ਜਾਂਦੇ ਕਿਸੇ ਦੇ ਤਾਂ ਜੇ ਵਿਚਾਰ ਮਿਲ ਜਾਣ, ਅੱਜ ਤੁਸੀਂ ਵੇਖਿਆ ਵੀ ਸਾਡੇ ਪੰਜਾਬ ਦੇ ਅੰਦਰ ਨਿਰੰਕਾਰੀ ਮਿਸ਼ਨ ਵੀ ਆ, ਰਾਧਾ ਸਵਾਮੀ ਮਿਸ਼ਨ ਵੀ ਆ, ਗੱਲ ਵਿਚਾਰ ਸਿੱਖ ਸਾਡੇ ਸਿਧਾਂਤ ਦਾ ਸਾਡੇ ਗੁਰੂ ਘਰ ਨੇ। ਸੋ ਜਦੋਂ ਕਿਸੇ ਨਿਰੰਕਾਰੀ ਦੀ ਨਿਰੰਕਾਰੀ ਨਾਲ ਉਹ ਸਾਂਝ ਪੈ ਜਾਂਦੀ ਹੈ ਨਾ ਵਿਚਾਰਾਂ ਦੀ,
ਤਾਂ ਉਹ ਫਿਰ ਨਿਰੰਕਾਰੀ ਹੋ ਜਾਂਦਾ। ਪਰ ਅਸੀਂ ਕਾਮਰੇ ਲੱਖ ਯਤਨ ਕਰਨ ਦੇ ਬਾਵਜੂਦ ਉਹ ਨਹੀਂ ਛੱਡਦਾ ਉਹਨੂੰ। ਅਸੀਂ ਦੋਨੇ ਕਾਮਰੇ, ਅਸੀਂ ਵਿਚਾਰਾਂ ਦੇ ਆ, ਅਸੀਂ ਉਹ ਵਿਚਾਰ ਆ ਸਾਡੇ ਜਿਹੜੇ ਅਗਾਂਹ ਵਧੂ ਵਿਚਾਰ ਨੇ, ਵਿਗਿਆਨਿਕ ਸੋਚ ਆ ਸਾਡੀ, ਸਾਡੀ ਸੋਚ ਅਗਾਂਹ ਵਧੂ ਹੈ, ਫਿਰਕੂ ਨਹੀਂ, ਨਿਰਾਸ਼ਾਵਾਦੀ ਨਹੀਂ, ਕਿਸੇ ਹੋਰ ਤਰੀਕੇ ਦੀ ਨਹੀਂ, ਇੱਕ ਅਗਾਂਹ ਵਧਣ ਵਾਲੀ ਜਿਹੜੀ ਜਿਹਨੂੰ ਆਪਾਂ ਕਹਿ ਦਿੰਦੇ ਹਾਂ ਵਿਗਿਆਨਿਕ ਸੋਚ, ਉਹਦੇ ਧਾਰਨੀ ਹੈ, ਚੰਗੀ ਸੋਚ ਦੇ ਧਾਰਨੀ ਹੈ। ਚੰਗੇ ਸੋਚ ਵਾਲਾ ਬੰਦਾ ਜਦੋਂ ਚੰਗੀ ਸੋਚ ਵਾਲੇ ਬੰਦੇ ਨਾਲ ਮਿਲੇਗਾ ਤਾਂ ਉਹ ਜ਼ਿੰਦਗੀ ਭਰ ਦਾ ਜਿਹੜਾ ਰਿਸ਼ਤਾ ਹੈ ਉਹਦੇ ਨਾਲ ਜੁੜ ਜਾਂਦਾ। ਬਿਲਕੁਲ ਜੀ, ਅਸੀਂ ਕੋਸ਼ਿਸ਼ ਇਹ ਕਰਦੇ ਹਾਂ, ਮੈਂ ਅਤੇ ਲਹਿਲ ਸਾਹਿਬ, ਸਾਡੀ ਕਾਮਰੇਡੀ ਸੋਚ ਵੀ ਹੈ, ਅਸੀਂ ਪਰਮਾਤਮਾ 'ਚ ਵੀ ਅਥਾਹ ਵਿਸ਼ਵਾਸ ਰੱਖਦੇ ਹਾਂ, ਅਸੀਂ ਹਮੇਸ਼ਾ ਪਰਮਾਤਮਾ ਦੀ ਗੱਲ ਕੀਤੀ ਹੈ, ਹਮੇਸ਼ਾ ਰੱਬ ਨਗ ਦੀ ਗੱਲ ਕੀਤੀ ਹੈ, ਅਸੀਂ ਤੁਹਾਨੂੰ ਸਾਡੇ ਪ੍ਰੋਗਰਾਮਾਂ ਦੇ ਜ਼ਰੀਏ ਹਮੇਸ਼ਾ ਅਸੀਂ ਪੰਜਾਬੀ ਸੱਭਿਆਚਾਰ ਨੂੰ ਬਚਾਉਣ ਦੀ ਗੱਲ ਕਰਦੇ ਹਾਂ, ਅਸੀਂ ਹਮੇਸ਼ਾ ਪੰਜਾਬ ਨੂੰ ਬਚਾਉਣ ਦੀ ਗੱਲ ਕਰਦੇ ਹਾਂ। ਸਾਡਾ ਖੁੰਡ ਚਰਚਾ ਪ੍ਰੋਗਰਾਮ ਚਲਾਉਣ ਦਾ ਮਨੋਰਥ ਇਹ ਨਹੀਂ ਵੀ ਅਸੀਂ ਕਦੇ ਭਗਵੰਤ ਮਾਨ ਖਿੱਚ ਲਿਆ ਜਾਂ ਜੀ ਕਿਸੇ ਹੋਰ ਨੂੰ ਖਿੱਚ ਲਿਆ, ਨਾ, ਸਾਡਾ ਇਹ ਮਨੋਰਥ ਨਹੀਂ ਹੈਗਾ। ਸਾਡੇ ਲਈ ਜਿੰਨੇ ਵੀ ਮੁੱਖ ਮੰਤਰੀ ਆ ਇਹ ਸਾਰੇ ਸਤਿਕਾਰਯੋਗ ਆ, ਜਿੰਨੀਆਂ ਸਰਕਾਰਾਂ ਆਈਆਂ ਸਾਰੀਆਂ ਸਤਿਕਾਰਯੋਗ ਹੈ। ਆਮ ਆਦਮੀ ਪਾਰਟੀ ਦੀ ਵੀ ਅਸੀਂ ਤਾਰੀਫ ਕਰਦੇ ਹਾਂ ਵੀ ਚਲੋ ਭਾਈ 3 ਮਹੀਨਿਆਂ ਵਿੱਚ ਜਿੰਨਾ ਕੁ ਇਹ ਕੰਮ ਕੀਤਾ ਬਹੁਤ ਸੋਹਣਾ ਕੀਤਾ, ਔਰ ਆਉਣ ਵਾਲੇ ਸਮੇਂ ਦੇ ਵਿੱਚ ਵੀ ਇਹਨਾਂ ਦੇ ਕੰਮ ਬਹੁਤ ਵਧੀਆ ਹੋਣਗੇ ਅਸੀਂ ਉਮੀਦ ਕਰਦੇ ਹਾਂ। ਲੇਕਿਨ ਸਵਾਲ ਇੱਥੇ ਖੜਾ ਹੁੰਦਾ ਕਿ ਅਸੀਂ ਕੀ ਖੱਟਿਆ ਅਤੇ ਕੀ ਗੁਆਇਆ ਜੀ। ਅਸੀਂ ਗੱਲ ਧਾਲੀਵਾਲ ਟੈਕਸਟਾਈਲ ਮਿੱਲ ਤੋਂ ਸ਼ੁਰੂ ਕਰੀ ਸੀ, ਗੱਲ ਫਿਰ ਖੂਹਾਂ 'ਤੇ ਆ ਗਈ, ਫਿਰ ਗੱਲ ਸਨਅਤ 'ਤੇ ਆ ਗਈ ਵੀ ਸਨਅਤ ਬਰਬਾਦ ਹੋ ਗਿਆ। ਪੰਜਾਬ ਵਾਕਈ ਬਰਬਾਦ ਹੋ ਚੁੱਕਿਆ, ਪੰਜਾਬ ਦੇ ਵਿੱਚ ਨੌਜਵਾਨ ਰਹਿ ਕਿਉਂ ਨਹੀਂ ਰਿਹਾ? ਸਭ ਤੋਂ ਵੱਡਾ ਸਵਾਲ ਇੱਥੇ ਖੜਾ ਹੁੰਦਾ ਹੈ। ਚਲੋ ਭਗਵੰਤ ਮਾਨ ਸਾਹਿਬ ਨੇ ਚੋਣਾਂ ਤੋਂ ਪਹਿਲਾਂ ਕਿਹਾ ਸੀ ਕਿ ਹੁਣ ਮੈਂ ਕੋਈ ਬੱਚਾ ਬਾਹਰ ਨਹੀਂ ਜਾਣ ਦੇਣਾ, ਪਰ ਇੱਦਾਂ ਨਹੀਂ ਹੋਇਆ। ਉਸ ਤੋਂ ਬਾਅਦ ਵੀ ਪਰ 1 ਮਹੀਨੇ ਦੇ ਵਿੱਚ 1700 ਬੰਦਾ ਚਲਾ ਗਿਆ, 1700 ਬੰਦਾ ਜਹਾਜ਼ਾਂ ਦੇ ਰਾਹੀਂ ਵਿਦੇਸ਼ਾਂ ਦੀ ਧਰਤੀ ਤੇ ਫਿਰ ਜਿਹੜਾ ਉਹ ਪਲਾਨ ਕਰਕੇ ਚਲੇ ਗਿਆ। ਤੁਹਾਡੇ ਅਸੀਂ ਰੋਕਣ ਦਾ ਯਤਨ ਨਹੀਂ ਕਰ ਸਕੇ। ਤੁਹਾਡੇ ਮੁਲਕ ਦੇ ਵਿੱਚ ਸਭ ਤੋਂ ਵੱਡੀ ਗੱਲ ਕੀ ਹੈ? ਕੈਨੇਡਾ ਹੋ ਗਿਆ, ਨਿਊਜ਼ੀਲੈਂਡ ਸਟੱਡੀ ਕਰਨ ਜਾਂਦੇ ਨੇ, ਆਸਟ੍ਰੇਲੀਆ ਹੋ ਗਿਆ, ਅਮੈਰੀਕਾ ਹੋ ਗਿਆ, ਜਰਮਨ 'ਚ ਬਹੁਤ ਲੋਕ ਕਰਦੇ ਨੇ, ਹੈ ਨਾ, ਯੂਕਰੇਨ 'ਚ ਚਲੋ ਪਹਿਲਾਂ ਜਾਂਦੇ ਸੀ ਹੁਣ ਨਹੀਂ ਜਾਂਦੇ, ਸਿੰਗਾਪੁਰ ਜਾਂਦੇ ਨੇ। ਕਾਰਨ ਕੀ ਹੈ? ਉੱਥੇ ਤੁਹਾਡਾ ਸਟਰਕਚਰ ਬਹੁਤ ਵਧੀਆ, ਤੁਸੀਂ ਇੱਕ ਇਹੋ ਜਿਹਾ ਮਾਹੌਲ ਦਿੰਦੇ ਹੋ ਬੱਚੇ ਨੂੰ, ਇੱਕ ਇਹੋ ਜਿਹਾ ਵਾਤਾਵਰਨ ਦਿੰਦੇ ਹੋ ਕਿ ਬੱਚਾ ਆਪ ਮੁਹਾਰੇ, ਜਿਹੜਾ ਬੱਚਾ ਇੱਥੇ ਬਰਗਰ ਦੇ, ਜੇ ਆਪਾਂ ਉਹਨੂੰ ਕਹਿ ਦੀ ਬਰਗਰ ਬਣਾ ਕੇ ਵੇਚ ਦਿਓ, ਨਹੀਂ ਵੇਚਦਾ, ਉੱਥੇ ਉਹ ਬਰਗਰ ਕਿੰਗ ਦੇ ਕੰਮ ਕਰਦਾ ਜਾਂ ਹੋਰ ਬਰਗਰ ਕੰਪਨੀਆਂ 'ਚ ਕੰਮ ਕਰਦਾ, ਔਰ ਉਹ ਆਪਣਾ ਮਾਣ ਮਹਿਸੂਸ ਕਰਦਾ। ਇੱਥੇ ਉਹ ਘਾਹ ਨਹੀਂ ਕੱਟਦਾ, ਬਾਹਰ ਉਹ ਘਾਹ ਕੱਟਦਾ, ਇੱਥੇ ਉਹ ਪਲੰਬਿੰਗ ਨਹੀਂ ਕਰਦਾ, ਬਾਹਰ ਉਹ ਪਲੰਬਿੰਗ ਕਰਦਾ, ਉਹਦਾ ਕਾਰਨ ਹੈ, ਉਹਦੇ ਕਾਰਨ ਕਿਰਤ ਦਾ ਮੁੱਲ ਹੈ, ਇੱਕ ਤਾਂ ਮਿਹਨਤਾਨਾ ਤੁਹਾਡਾ ਬਹੁਤ ਵਧੀਆ, ਕਿਰਤ ਦਾ ਮੁੱਲ ਹੈ, ਇੱਕ ਤੁਹਾਡੇ ਕਿਰਤ ਦਾ ਮੁੱਲ ਹੈ, ਇੱਕ ਤੁਹਾਡੇ ਜਿਹੜਾ ਸਮਾਨਤਾ ਵਾਲਾ ਕੰਮ ਹੈ ਨਾ, ਇਹ ਸਭ ਤੋਂ ਪਲੱਸ ਪੁਆਇੰਟ ਹੈ ਵੀ ਤੁਹਾਡਾ ਜਿਹੜਾ ਸਫਾਈ ਕਰਨ ਵਾਲਾ ਉਹ ਵੀ ਉਨਾ ਹੀ ਸਤਿਕਾਰਯੋਗ ਹੈ, ਜਿਹੜਾ ਤੁਹਾਡਾ ਹਾਈ ਲੈਵਲ ਦਾ ਮੁੱਖ ਮੰਤਰੀ ਹੈ ਜਾਂ MP ਹੈ ਜਾਂ ਕੋਈ MLA, ਉਹ ਵੀ ਉਹੀ ਸਤਿਕਾਰਯੋਗ ਹੈ। ਪਰ ਇੱਥੇ ਪੰਗਾ ਹੋਰ ਹੈ, ਇੱਥੇ ਵਰਗ ਵੰਡ ਜਿਹੜੀ ਹੈ ਨਾ, ਹਾਂ, ਜਿਹੜੀ ਕਾਣੀ ਵੰਡ ਹੈ, ਇੱਕ ਕਾਸਟ ਵੰਡ, ਇੱਕ ਕਾਣੀ ਵੰਡ ਹੈ, ਵੀ ਜਿਹੜੀ ਕਾਣੀ ਵੰਡ ਹੈ ਵੀ ਜਿਹੜੀ ਉੱਪਰਲੇ ਘਰਾਣੇ ਨੇ ਉਹ ਨੀਚਿਆਂ ਨੂੰ ਦਬਾਉਣ ਵਾਸਤੇ ਹਰ ਹੱਕ ਦੇ ਉੱਤੇ ਜਿਹੜਾ ਉਹ ਕਾਬਜ਼ ਹੋ ਜਾਂਦੇ ਨੇ ਜੀ ਜੀ। ਹੁਣ ਜੇ ਆਰਥਿਕਤਾ ਦੀ ਗੱਲ ਕਰਦੇ, ਜਿਹੜੀ ਗੱਲ ਤੁਸੀਂ ਕਹੀ ਆ, ਇਹਦੇ ਪਿੱਛੇ ਬਹੁਤ ਵੱਡੇ ਕਾਰਨ ਨੇ। ਕਦੇ ਭਾਰਤੀ ਰੁਪਈਆ, ਭਾਰਤੀ ਰੁਪਈਏ ਦਾ ਡਾਲਰ ਦੇ ਉੱਤੇ ਰਾਜ ਹੁੰਦਾ ਸੀ, ਰਾਜ ਹੁੰਦਾ, ਸਹੀ ਗੱਲ, ਕਹਿੰਦੇ ਨੇ 1 ਰੁਪਈਏ ਦਾ ਮੁੱਲ ਜਿਹੜਾ 100 ਪੈਸਾ ਹੁੰਦਾ ਸੀ। ਮੇਰੇ ਆਪਣੇ ਪਿਤਾ ਜੀ, ਮੇਰੇ ਫਾਦਰ 1 ਰੁਪਈਏ ਦੀ ਜਿਹੜੀ ਮਣ ਪੱਕੀ ਚੀਨੀ ਲੈ ਕੇ ਆਉਂਦੇ ਹੁੰਦੇ ਸੀ 1 ਰੁਪਈਏ ਦੀ ਜੀ। ਜਿਸ ਵੇਲੇ ਮੇਰੀ ਭੈਣ ਦਾ ਵਿਆਹ ਹੋਇਆ 1971 ਦੇ ਵਿੱਚ, ਤਾਂ ਉਸ ਵੇਲੇ ਸੋਨਾ 220 ਰੁਪਈਏ ਸੀ ਤੋਲਾ, 220 ਰੁਪਈਏ ਤੋਲਾ, 10 ਗ੍ਰਾਮ ਜਿਹਨੂੰ ਆਪਾਂ ਉਹ ਕਹਿ ਦਿੰਦੇ ਹਾਂ, ਇੱਕ ਤੋਲੇ 10 ਗ੍ਰਾਮ ਹੁੰਦੇ ਨੇ, 220 ਰੁਪਈਏ। ਉਸ ਵੇਲੇ ਰੁਪਈਏ ਦਾ ਮੁੱਲ ਜਿਹੜਾ ਹੈ ਉਹ 100 ਪੈਸਾ ਸੀ ਅਤੇ ਡਾਲਰ ਦਾ ਘੱਟ ਸੀ। ਅੱਜ ਡਾਲਰ 79 ਰੁਪਈਏ ਸਮਥਿੰਗ ਹੋ ਗਿਆ ਅਤੇ ਭਾਰਤ ਦਾ ਰੁਪਈਆ 0.8% ਹੋ ਗਿਆ। ਇਹ ਸਾਰੇ ਕਾਰਨ ਕੀ ਨੇ? ਇਹ ਕਾਰਨ ਸਾਡੀ ਰਾਜਨੀਤਿਕ ਲੋਕਾਂ ਦੀ ਸਮਝ ਦੇ ਕਾਰਨ ਇਹ ਸਿਸਟਮ ਨੂੰ ਇੰਨਾ ਗਰਾਤਾ, ਇੰਨਾ ਕਰ ਦਿੱਤਾ। ਕਦੇ ਇਹਦੇ 'ਤੇ ਪੂਰੀ ਦੀ ਪੂਰੀ ਠੰਟਕੜੀ ਰਿਪੋਰਟ 'ਤੇ ਆਪਾਂ ਗੱਲ ਕਰਾਂਗੇ ਵੀ ਰੁਪਈਏ ਦੇ ਘਟਣ ਦਾ ਕੀ ਕਾਰਨ ਹੈ, ਇਹਦੇ ਪਿੱਛੇ ਲੌਜਿਕ ਕੀ ਆ, ਕਿਉਂ ਅੱਜ ਭਾਰਤ ਦਾ ਰੁਪਈਆ ਜਿਹੜਾ ਉਹ ਇੰਨੀ ਗਿਰਾਵਟ 'ਚ ਆ ਗਿਆ, ਇੰਨੇ ਨੀਵੇਂ ਪੱਧਰ 'ਤੇ ਆ ਗਿਆ ਕਿ ਆਉਣ ਵਾਲਾ ਸਮਾਂ, ਅੱਜ ਇੱਕ ਬਹੁਤ ਵਧੀਆ ਆਰਟੀਕਲ ਸ਼ਾਇਦ ਮੈਂ ਪੜ੍ਹਿਆ ਤਾਂ ਨਹੀਂ ਆਇਆ, ਉਹਦੇ 'ਚ ਇਹ ਹੈ ਕਿ ਅਸੀਂ ਪੰਜਾਬ ਜਾਂ ਭਾਰਤ
श्रीलंका ना बन जाइए, इनू रोकने की कोशिश करो, ये सबसिडियां बंद कर दियो, ये चंगे रहोगे, नहीं तो साडा भविख जिहड़ा वो सानू नज़र आ रहा श्रीलंका, क्योंकि रुपये का मुल डाउन हो रहा, थले आ रहा, हर चीज़ जिहड़ी तुसीं मंगाओगे ना बाहरों वो डालर च पेमेंट करनी पैनी है, वह भी यूएसए डालर च, क्योंकि यूएसए डालर जिहड़ा वो दुनिया पद्धर के उत्ते अज हैसियत रखता। सो इस करके अज भारतीय रुपये का मुल घटने करके विदेशों के अंदर उन्होंने रुपये स्टेबल ने, उन्होंने करंसी स्टेबल है और दिन बाय दिन वधदी है और साड़ी दिन बाय दिन घटती है। जो मेरा बेटा इत्थे इंडिया सी TechMT चू जॉब मिली, एक डिग्री होल्डर MBA नू किन्ने पैसे मिलते सी 8,000 रुपया, 8 साल बाद उहदी जिहड़ी तनखा 7-6 साल बाद 11-12 हज़ार हुई। अज उही बंदा बाहरले सूबे जाके बाहरले थां ते आस्ट्रेलिया जाके वो उत्थे 7 लाख रुपये लै रहे, किड्डी वड्डी गल की तुसीं मुकाबला करोगे। पर दूसरे पासे वो क्लास जिहड़ी पढ़ी नहीं, जिहड़ी मूर्ख बनाउण च सब तों वड्डी है, जिन्ना सानू लोकतंत्र ढांचे की यह गल भर भर के भी साडा हिंदुस्तान एक लोकतंत्र है, उस लोकतंत्र का भुलेखा दे दे के साड़ी एहो जी लुट कर ली, वो घराने उच्चे हो गए तो गरीब गरीब हुंदा गया, पढ़िया लिखा गरीब गरीब हुंदा गया। अज प्लस टू या थोड़ी पढ़े लिखे बंदे जिहड़े ने वह राज करदे ने, सिर्फ इसे करके कि असी लोकतंत्र की परिभाषा नूं समझ नहीं पाए, साडे लोग राजनीतिक तौर पर अजे अणजाण ने, अजे सिर्फ छोटे छोटे लालचां चों सरकार की उस गल च आ जाते हैं कि वह लड़न जोगे नहीं रहे, लड़न की समर्था नहीं रही। जे अज भी असी इस गल नूं समझ सकते हैं तो साडी बेरोजगारी भी दूर हो सकती है, साडा रुपया भी उच्चा हो सकता है, शुक्रिया, साडी प्लैनिंग जिहड़ी हो रही है बाहर जाने वाली साडे स्टूडेंट्स ही लोगों की, साडी जिहड़ी जवानी है पढ़ी लिखी जवानी जिन्हें सानू सेध देनी है, जिन्हें साडे च विकास हिस्सा पाउणा है। एक इंजीनियर जो बनता है तो इंजीनियर बनने वास्ते 1,00,000 रुपये लगते हैं, और देश को माण हुंदा कि ये इंजीनियर एक नवी खोज करेगा, एक नवी चीज़ लैके आएगा, नवा कुछ बनाएगा, तो जो दूसरे देश जाता है उत्थे जाके सर्च करता वो ना देश का लग जाता उसका, क्यों पढ़िया लिखा तुहाडे देश सब कुछ इतों सीख्या पर सर्विस कुछ होर लै रहा, सिर्फ इस करके कि असी सिस्टम नूं बदल नहीं पाए, असी कुछ कर नहीं पाए, अखबारां TV ते चैनलों के राही प्रचार तो बहुत करता पर अमल नहीं किया। सो अज अमलों की लोड़ है, आओ रल के सारा समाज जिहड़ा इहनूं सुधारन लई जतन करिए, इकट्ठे होइए, सूझवान होइए, छोटे छोटे लालचां नूं छड्ड के एक वड्डी जिहड़ी लड़ाई जिहड़ी है वह लड़ जाइए ताकि साडा भविष्य जिहड़ा वो सवारिया जा सके। जी बिल्कुल जी, जिन्हें भी NRI मेरे भैन भरा है ने वो अक्सर अपने पिंड पैसा लाते ने, गुरु घर दान देंगे ने भी सेवा कराई, कदे पखिया की, कदे कमरिया की, कदे बैठने वाले बैंचा की। मैं दुआबे आता रहना पर बड़ी खुशी की गल है, तुम अपने पिंड वास्ते बहुत कुछ करते हो, मेडिकल कैंप भी लाने, गरीब कुड़ियों के ब्याह भी करते हो, पर मेरी एक होर हथ बन के बेनती है अज भी जे थोड़े पिंड कोई खूह हैगा उस खूह तो पैसा लाओ, वो बकायदा एक ग्रिल वाला जाल पवाओ ता जो कोई बच्चा बिच ना डिगे, और वो भी जाल मजबूत होना चाहिए, और उपर एक वधिया शैड पाओ, वो आप चाहे बापू का नाम लिखा दे भी ये जिहड़ी खूह नूं असीं शिंगारिया ये साडे बापू धन्ना सिंह दी कनेडा वाल दी याद में शिंगारिया, सारी उम्र याद रहेगी, खूह बापू के नाँ दे मशहूर हो गया, और जो तुसीं आओगे वो खूह चम चम करदा मिलेगा, और खूह के जे तुसीं किनारा एक वधिया मार्बल का बना दोगे तो उपर शैड पै जूगा, तो मेरे हिसाब के नाल उत्थे ताश भी कुटी जाऊगी, खुंड चर्चा भी हो साडे वांगू, तो बह के लोग गल्लां भी करिया करन, गल्लां किहदियां करनगे, थोड़े बापू जी दियां जां थोड़ी बेबे दियां। सो हथ बन के बेनती है इदां दे कार जरूर करो, जे कोई साडी आवाज़ सुनदा शायद पहली बार होएगा।
ਹੁਣ ਚਾਚਾ ਪ੍ਰੋਗਰਾਮ ਦੇ ਵਿੱਚ ਕੋਈ ਇਸ ਤਰ੍ਹਾਂ ਦੀ ਅਪੀਲ ਕਰਦਾ ਹੋਵੇ, ਨਹੀਂ ਤਾਂ ਹੁਣ ਤੱਕ ਵੀ ਕਿਸੇ ਦਾ ਇਲਾਜ ਕਰਾ ਦਿਓ, ਕਿਸੇ ਦਾ ਪੈਸਾ ਜਮ੍ਹਾਂ ਕਰਾ ਦਿਓ, ਇਦਾਂ ਦੀ ਅਪੀਲ ਹੁੰਦੀ ਹੈ। ਪਰ ਮੈਂ ਪਹਿਲੀ ਵਾਰ ਵੀ ਜੇ ਤੁਸੀਂ ਵਿਰਾਸਤ ਨੂੰ ਸਾਂਭ ਸਕਦੇ ਹੋ ਤਾਂ ਵਿਰਾਸਤ ਸਾਂਭ ਲਓ, ਨਹੀਂ ਤਾਂ ਭਾਈ ਫਿਰ ਕੱਲ੍ਹ ਤਾਂ ਮਰੇ ਮਰੇ ਆ, ਅੱਜ ਵੀ ਮਰੇ ਅਤੇ ਅੱਗੇ ਵੀ ਮਰਦੇ ਰਹਾਂਗੇ। ਦੋਸਤੋ, ਤੁਹਾਨੂੰ ਸਾਡੀ ਅੱਜ ਦੀ ਖੁੰਡ ਚਰਚਾ ਕਿਸ ਤਰ੍ਹਾਂ ਦੀ ਲੱਗੀ? ਆਪਣੇ ਵਿਚਾਰ, ਆਪਣੇ ਸੁਝਾਅ ਸਾਨੂੰ ਜ਼ਰੂਰ ਦੇ ਦਿਆ ਕਰੋ। ਕੱਲ੍ਹ ਫਿਰ ਮਿਲਾਂਗੇ ਕਿਸੇ ਨਵੀਂ ਚਰਚਾ ਦੇ ਨਾਲ। ਤਦ ਤੱਕ ਲਈ ਸਾਨੂੰ ਦੋਹਾਂ ਨੂੰ ਇਜਾਜ਼ਤ ਦਿਓ। ਰੱਬ ਰਾਖਾ।